हेलो बाजवा साहब, कितने रह गए? आ गए जी, आ गए, बस 5 मिनट आ गए। चलो आ जाओ फिर, आ जाओ। ठीक है जी, ओके जी। चल आने वाली है। दसो बाजवा साहब, थोड़ी की सेवा करिए? सेवा नहीं जी, बेनती करना है। बेनती नहीं, तुसी हुक्म करो। बेनती ये है मेरी कि मैं तुहाडे छोटे भरा जगरूप वास्ते अपनी बेटी का रिश्ता लेके आया। मैनू तुहाडे ते माण आ, पर मैनू मेरा माण ना। ओहो बाजवा साहब, थोनों असी ना नहीं करते, थोड़ा माण रखांगे, पर गल इदा है भी थोड़ी बेटी हैगी शहर की, असी है पिंड दे, पेंडू माहौल है, तो साढ़े च घुल मिल भी जाऊगी। मेरी बेनती ये है भी जिहड़ी मेरी बेटी है, मैं बड़े प्यार लाडा चावां नाल पाली है, उन्होंने शहर का माहौल दिता, तो मैं नहीं चाहता मेरी बेटी ने कोई ऐसा वैसा घर मिल जाए, तो मैं चाहता इस वधिया परिवार दे विच मेरी बेटी आराम ना रहेगी और खुशियां। चल तेरी गल तो ठीक है वीर, तुसी तां साडा भी मान वधाया, होर सानू की चाहिंदा, जे थोड़ी बेटी साडे घर आ जावे बहुत चंगा हो जूगा, असीं वीर जी थोनू मना नहीं करदे, क्यों गुरिंदर? ना ठीक कह रहे ने मम्मी, देखो सानू भी हुण जगरूप वास्ते कुड़ी देखनी पैणी सी, है ना, तुसी खुद साडे चल के घरे आ गए, साडा तां देखो मान उच्चा हो गया। बिलकुल बिलकुल ठीक है, कोई नहीं बाजवा साहब, तुसी दसो किवें करना फिर। बस जी मैं ना खर्चा करा ते ना मैं खर्चा करवावा, 5 बंदे लेके आओ ते मेरी बेटी नूं लेके आओ। कोई गल नहीं वीर जी, जिवें तुसी कहोगे ठीक है, असीं तां ओकणे कर लांगे। तुसी बाजवा साहब दिन दस दो, असीं तां तैयारी होणी शुरू कर देंगे। बस दिन नहीं, तुसीं तैयारियां शुरू कर लो, अज तो तैयारियां शुरू कर लो, आउंदी 23 तरीक नूं भावें विआह रख दिए बेटी दा। चलो चंगा है, सुख नाल दिन भी 12-13 मिल गए, नाले कोई माँ भी चाओ लाड कर लूगी, आ दिनां नूं तां मावां सदा ही डीकदियां रहिंदियां ने, वी कद आवे पुत्त दा दिन। इह मैं इही माण नाल घरे आया सी, तुसीं मेरा माण रख्या, बहुत बहुत तुहाडा धन्नवाद। चलो ठीक है बाजवा साहब, असीं तुहाडा माण रख्या। मम्मी वधिया दा खाणा तैयार करो। हाँ हाँ पुत, मैं बनाउणी आं, चाह भी बनाउणी आं, रोटी भी बनाउणी, हुण तां सुख नाल अपनी रिश्तेदारी पै जूगी, होर आपां नूं की चाहीदा। सही गल है। राणा। हाँ जी मम्मी। हाय हाय पुत, तां चूड़ा तार भी दित्ता? हो हो मम्मी, मैनूं बहुत जिहा लगदा सी, आह देख लो किन्नी सोहणी चैन है, बस मैं उहनूं तार के रखता। दस पुत, ਪਿੰਡਾਂ 'ਚ ਤਾਂ ਪੁੱਤ ਬਹੂਆਂ 6-6 ਮਹੀਨੇ ਚੂੜਾ ਰੱਖਦੀਆਂ ਨੇ, ਹਜੇ ਨਹੀਂ ਦਿੱਤਾ ਉਤਾਰਨਾ। ਮੰਮੀ ਫਿਰ ਕੀ ਹੋ ਗਿਆ, ਮੈਂ ਬਸ 1 ਦਿਨ ਪਾ ਕੇ ਖੁਸ਼ ਸੀ, ਮੈਥੋਂ ਨਹੀਂ ਪਾਇਆ ਜਾਂਦਾ ਹੈਗਾ। ਚੱਲ ਲੈ ਚਾਹ ਪੀ ਲੈ, ਮੈਂ ਤੇਰੇ ਵਾਸਤੇ ਚਾਹ ਕਰਕੇ ਲਿਆਈਆਂ। ਚਾਹ ਮੰਮੀ? ਚਾਹ ਨਹੀਂ ਮੈਂ ਪੀਣੀ ਹੈਗੀ, ਮੈਂ ਤਾਂ ਓਟਸ ਖਾਂਦੀ ਹਾਂ। ਕੀ ਪੁੱਤ, ਓਟਸ? ਪੁੱਤ ਮੈਨੂੰ ਨਹੀਂ ਪਤਾ ਉਹ ਕੀ ਹੁੰਦਾ। ਮੰਮੀ ਓਟਸ ਨਹੀਂ, ਓਟਸ ਲੈ ਦੱਸ, ਤੁਹਾਨੂੰ ਓਟਸ ਦਾ ਨਹੀਂ ਪਤਾ ਹੈਗਾ, ਬੱਚੇ ਨੂੰ ਪਤਾ ਹੈ, ਤੁਸੀਂ ਇਸ ਦੁਨੀਆਂ 'ਚ ਰਹਿੰਦੇ ਹੋ ਕਿ ਨਾ? ਚਲੋ ਚੰਗਾ ਮੈਂ ਦੱਸ ਦਿੰਦੀ ਹਾਂ, ਉਹ ਦੂਜੇ 'ਚ ਪਾ ਕੇ ਖਾਣ ਵਾਲੀ ਚੀਜ਼ ਹੁੰਦੀ ਆ, ਤੁਸੀਂ ਬਸ ਮੰਗਾ ਦਿਓ, ਫਿਰ ਮੈਂ ਤੁਹਾਨੂੰ ਦੱਸੂੰਗੀ। ਲੈ ਪੁੱਤ, ਮੈਂ ਤਾਂ ਤੇਰੇ ਵਾਸਤੇ ਕਰਕੇ ਲਿਆਈਆਂ। ਦੇਖੀ ਮੰਮੀ, ਤੁਹਾਨੂੰ ਪਤਾ ਤਾਂ ਹੈ ਸ਼ਹਿਰ 'ਚ ਕੌਣ ਇੰਨਾ ਚਾਹ ਪੀਂਦਾ ਹੈ, ਉਹ ਵੀ ਸਵੇਰੇ ਸਵੇਰੇ, ਮੈਨੂੰ ਨਹੀਂ ਪਸੰਦ ਹੈਗੀ, ਤੁਹਾਨੂੰ ਨਹੀਂ ਪਤਾ ਇਹਨਾਂ ਕਿੰਨੀਆਂ ਬਿਮਾਰੀਆਂ ਲੱਗ ਜਾਂਦੀਆਂ ਨੇ। ਕੋਈ ਨਾ ਪੁੱਤ, ਮੈਂ ਜਗਰੂਪ ਨੂੰ ਕਹਿ ਦਿੰਦੀ ਹਾਂ, ਉਹਨੇ ਅੱਜ ਸ਼ਹਿਰ ਜਾਣਾ ਹੀ ਹੈ, ਤੈਨੂੰ ਲਿਆ ਦੂਗਾ ਇਹ ਉੱਠਸਾ ਉੱਠਸਾ। ਠੀਕ ਆ ਮੰਮੀ, ਕਹਿ ਦਿਓ। ਕਿਹੋ ਜਿਹੇ ਅਨਪੜ੍ਹ ਲੋਕ ਨੇ, ਲੈ ਦੱਸ ਉੱਠਸ ਨਹੀਂ ਪਤਾ ਹੈਗਾ, ਪਾਪਾ ਤਾਂ ਕਹਿੰਦੇ ਸੀ ਇੰਨੇ ਚੰਗੇ ਲੋਕ ਨੇ, ਅਨਪੜ੍ਹ ਮੱਲੇ ਪੈ ਗਏ ਮੇਰੇ ਤਾਂ, ਮੈਂ ਜ਼ਿੰਦਗੀ ਕਿਵੇਂ ਕੱਟੂੰਗੀ। ਹਾਏ ਰੱਬਾ, ਤੂੰ ਹੀ ਬਚਾਈ ਮੈਨੂੰ। ਲੈ ਮੰਮੀ ਚਾਹ ਲੈ ਕੇ ਆਉਂਦੀ ਆ, ਤੈਨੂੰ ਪਤਾ ਸੀ ਮੰਮੀ ਮੈਂ ਚਾਹ ਪੀਣੀ ਆ। ਚੱਲ ਚਾਹ ਪੀ ਲੈ, ਤੈਂ ਪੀਣੀ ਆ, ਤੂੰ ਪੀ ਲੈ ਪੁੱਤ, ਪਰ ਆਹ ਚਾਹ ਮੈਂ ਤੇਰੇ ਵਾਸਤੇ ਨਹੀਂ ਬਣਾਈ, ਇਹ ਤਾਂ ਮੈਂ ਬਹੂ ਵਾਸਤੇ ਬਣਾਈ ਆ, ਰਾਣੋ ਵਾਸਤੇ। ਉਹ ਲੈ ਫਿਰ ਬਹੂ ਨੂੰ ਦੇ, ਮੈਨੂੰ ਕਹ ਦਿੰਨੀ ਆ। ਬਈ ਪੁੱਤ ਉਹਨੇ ਮਨਾ ਕਰਤਾ ਪੀਣ ਤੋਂ, ਕਹਿੰਦੀ ਮੈਂ ਪਿੰਦੀ ਨਹੀਂ ਹੈਗੀ। ਲੈ ਮਾ ਤਾਂ ਇਹ 'ਚ ਕਿਹੜੀ ਗੱਲ ਆ, ਲੈ ਮੈਂ ਫੜਾਇਆ ਉਹਨਾਂ। ਬਈ ਪੁੱਤ ਚੱਲ ਆਤਾ ਫੜਾ ਦੇ, ਮੇਰੀ ਗੱਲ ਸੁਣ, ਤੂੰ ਅੱਜ ਸ਼ਹਿਰ ਜਾਏਗਾ ਨਾ, ਉਹ ਲਿਆਈ ਓਟਸ। ਓਟਸ? ਹਾਂ। ਉਹ ਤਾਂ ਮੰਮੀ ਦੱਸ ਬੁੱਢੀ ਠੇਰੀ ਹੋ ਗਏ, ਆ ਉਮਰ 'ਚ ਓਟਸ ਖਾਣੇ ਆ? ਬਈ ਚੱਲ ਬੋਲਿਆ ਨਾ ਕਰ ਜ਼ਿਆਦੇ, ਉਹ ਬਹੂ ਕਹਿੰਦੀ ਆ ਖਾਣ ਨੂੰ, ਕਹਿੰਦੀ ਮੈਂ ਤਾਂ ਸਵੇਰੇ ਦੁੱਧ 'ਚ ਪਾ ਕੇ ਉਹ ਖਾਇਆ ਕਰੂੰਗੀ। ਅੱਛਾ, ਮੈਂ ਕਿਹਾ ਕਿਤੇ ਤੂੰ ਖਾਣੇ ਆ, ਮੈਂ ਹੈਰਾਨ ਰਹਿ ਗਿਆ, ਆ ਉਮਰ 'ਚ ਓਟਸ ਖਾਣੇ ਆ? ਮਦਦ ਹੈ ਪੁੱਤ, ਮੇਰੀ ਤਾਂ ਲੰਘ ਗਈ ਉਮਰ, ਹੁਣ ਜਿਹੜਾ ਕੁਛ ਉਹ ਕਹਿੰਦੀ ਹੈ ਤੂੰ ਉਹਨੂੰ ਲਿਆ ਦੀ ਖਾਣ ਨੂੰ, ਚੰਗਾ? ਕੋਈ ਨਹੀਂ ਮੰਮੀ, ਉਹ ਹੈਗੀ ਹੈ ਸ਼ਹਿਰ ਨਾ, ਹਾਂ ਉਹ ਖਾਂਦੀ ਰਹਿੰਦੀ ਹੈ ਇਹ ਚੀਜ਼ਾਂ, ਮੈਂ ਹਾਂ ਚੱਲ ਕੋਈ ਨਹੀਂ ਮੈਂ ਲਿਆ ਦੂੰਗਾ, ਮੈਂ ਦਿੰਦਾ ਚਾਹ। ਖਾ ਲਓ ਜਿਹੜਾ ਕੁਛ ਖਾਣਾ ਪੁੱਤ, ਉਹਦਾ ਜੀ ਕਰਦਾ ਜਿਹੜਾ ਕੁਛ ਖਾਈ ਜਾਵੇ, ਆਪਾਂ ਤਾਂ ਕੁਛ ਨਹੀਂ ਕਹਿੰਦੇ ਹੈਗੇ। ਨਾ ਗਰਮੀ ਲੱਗ ਗਈ ਹੁਣ,
ਹੁਣ ਇਹ ਚ ਪਾਣੀ ਰੋਜ਼ ਡੇਲੀ ਪਾਇਆ ਕਰਨਾ। ਬੇ ਪੁੱਤ ਗਰਿੰਦਰ, ਹਾਂ ਮੰਮੀ, ਪਾਣੀ ਪਾਉਣ ਲੱਗਿਆ ਬੂਟਿਆਂ ਚ। ਉਹ ਹੁਣ ਧੁੱਪ ਲੱਗ ਗਈ ਨਾ, ਹੁਣ ਮਾਂ ਚੱਲ ਪਾਣੀ ਪਾ ਦੇ ਕਰੀਏ। ਦੇਖੀ ਮੇਰੀ ਗੱਲ ਸੁਣ, ਮੈਂ ਨਾ ਪੁੱਤ ਸਵੇਰੇ ਬਹੂ ਵਾਸਤੇ ਚਾਹ ਬਣਾ ਕੇ ਲੈ ਕੇ ਗਈ, ਮੈਂ ਤਾਂ ਬਿਸਕੁਟ ਵੀ ਰੱਖੇ ਨਾਲ ਚਾਹ ਦੇ, ਮੈਂ ਕਿਹਾ ਖਾ ਲੋਗੇ, ਪਰ ਉਹਨੇ ਮੈਨੂੰ ਜਵਾਬ ਦਿੱਤਾ ਚਾਹ ਪੀਣ ਤੋਂ। ਕਹਿੰਦੀ ਮੈਂ ਤਾਂ ਉਹ ਕੁਛ ਕਹਿੰਦੇ ਹੋਣੇ ਅੱਠ ਸੂਟਸ, ਕਹਿੰਦੀ ਮੈਂ ਤਾਂ ਉਹ ਖਾਊਂਗੀ, ਮੈਂ ਤਾਂ ਬਿਸਕੁਟ ਵੀ ਉਸੇ ਵਾਸਤੇ ਬਣਾਏ ਤੇ 15-20 ਰੁਪਈਏ ਲਾ ਕੇ ਆਈਆਂ। ਪੁੱਤ ਐਂ ਤਾਂ ਫਿਰ ਆਪਣਾ ਖਰਚਾ ਵੀ ਵੱਧ ਜੂਗਾ ਬਹੁਤ, ਹੈਂ, ਇੰਨੇ ਆਪਾਂ ਕਿੰਨੇ ਕੁ ਜਾਣੇ ਤਾਕੜੇ ਹਾਂ। ਚੱਲ ਮੰਮੀ ਫਿਰ ਕਿੱਡੀ ਗੱਲ ਹੋ ਗਈ। ਹਾਂ ਮੈਂ ਤਾਂ ਨਹੀਂ ਕਹਿੰਦੀ, ਚੱਲ ਖਾਈ ਜਾ ਮਰਜ਼ੀ ਹੈ, ਪਰ ਪੁੱਤ ਮੈਨੂੰ ਤਾਂ ਐਂ ਸ਼ੱਕ ਹੋਇਆ ਪਿਆ, ਡਰਦੀ ਹਾਂ ਮੈਂ, ਕਿਤੇ ਸ਼ਹਿਰ ਦੀ ਹੈ, ਆਪਣੇ 'ਚ ਰਚ ਮਿਚ ਵੀ ਜਾਊਗੀ ਉਹ, ਕਿਤੇ ਕੱਲ ਨੂੰ ਕੋਈ ਹੋਰ ਇਹਨਾਂ ਕਲੇਸ਼ਬਾਜ਼ੀ ਖੜੀ ਹੋ ਜਾਵੇ। ਮੰਮੀ ਮੇਰੀ ਸੁਣ ਗੱਲ, ਇੱਕ ਤਾਂ ਉਹ ਨਿਆਣੀ ਹਾਲ ਹੈ, ਇੰਨੀ ਉਮਰ ਨਹੀਂ ਹੈਗੀ, ਹਾਂ, ਇੱਕ ਉਹ ਸ਼ਹਿਰ ਦੀ ਹੈ, ਆਪਣਾ ਪਿੰਡ ਹੈ, ਮੰਮੀ ਹੌਲੀ ਹੌਲੀ ਆਪੇ ਰਚ ਜੂਗੀ। ਚੱਲ ਉਹ ਤਾਂ ਤੇਰੀ ਗੱਲ ਠੀਕ ਹੈ ਪੁੱਤ, ਠੀਕ ਹੈ, ਹੁਣ ਜੇ ਆਪਾਂ ਉਹਨੂੰ ਪ੍ਰੈਸ਼ਰ ਪਾਈ ਜਾਊਂਗੇ, ਐਂ ਨਹੀਂ ਤੈਂ ਕਰਨਾ, ਐਂ ਨਹੀਂ ਤੈਂ ਕਰਨਾ, ਫਿਰ ਐਵੇਂ ਖਾਮ ਖਾ ਕਲੇਸ਼ ਵਧੂਗਾ। ਇੱਕ ਕੋਈ ਵੀ ਗੱਲ ਕਰਨੀ ਹੋਈ ਤੁਸੀਂ ਮੈਨੂੰ ਕਹਿ ਦਿਆ ਕਰੋ, ਮੈਂ ਕਹੂੰ ਕਹਿੰਦਾ ਜਗਰੂਪ ਨੂੰ, ਹੁਣ ਤੁਸੀਂ ਸਿੱਧਾ ਕਹੋਗੇ ਵੀ ਸੱਸ ਨੂੰ ਵਾਲਾ ਝਗੜਾ ਸ਼ੁਰੂ ਹੋ ਜਾ ਤੁਹਾਡੇ 'ਚ। ਨਾ ਪੁੱਤ ਮੈਂ ਨਹੀਂ ਕਰਦੀ, ਇਹ ਝਗੜਾ ਝੁਗੜਾ ਨਹੀਂ ਮੈਂ ਕਰਦੀ, ਤਾਂ ਹੀ ਤਾਂ ਮੈਂ ਤੈਨੂੰ ਸਲਾਹ ਦੱਸਣ ਆਈ ਹਾਂ। ਹਾਂ ਪੁੱਤ ਕੀ ਕਰੀਏ ਹੁਣ, ਕਿਤੇ ਗੱਲ ਵੱਧ ਨਾ ਜਾਵੇ, ਤੂੰ ਆਪੇ ਸਾਂਭ ਲਾ ਸਿਆਣਾ ਤੂੰ। ਕੁਛ ਨਹੀਂ ਗੱਲ ਵੱਧਦੀ, ਕੋਈ ਨਹੀਂ, ਹੌਲੀ ਹੌਲੀ ਆਪਣੇ ਰੰਗ ਵਿੱਚ ਰੰਗੀ ਜਾਊਗੀ ਉਹ, ਠੀਕ ਹੈ। ਹਾਂ ਹਾਂ ਬਸ ਠੀਕ, ਹਾਂ ਤੁਸੀਂ ਫਿਕਰ ਨਾ ਕਰੋ ਮੰਮੀ, ਕਰੋ ਠੀਕ ਹੈ। ਹਾਂ ਬਸ ਚਾਹ ਬਣ ਗਈ ਜੀ ਨਾਲੇ? ਹਾਂ ਪੁੱਤ ਚਾਹ ਬਣ ਗਈ, ਆ ਜਾ ਪੀ ਲਾ ਤੂੰ। ਆ ਗਿਆ ਮੰਮੀ, ਅੰਦਰ ਆ ਗਿਆ। ਕੀ ਕਰਦੀ ਆ ਪੁੱਤ? ਮੰਮੀ ਮੈਂ ਤਾਂ ਵਾਸ਼ਰੂਮ ਚੱਲੀ ਸੀ। ਦੇਖੀ ਤਾਂ ਆ ਕੱਪੜੇ ਕਾਹਨੂੰ ਪਾਉਣੇ ਤੇ, ਪੁੱਤ ਉਰੇ ਤਾਂ ਵਿਚਾਰ ਕਰਨਗੇ ਪੈਂਟਾਂ ਪੁੰਟਾਂ ਦਾ। ਮੰਮੀ ਆ ਕੱਪੜਿਆਂ ਨੂੰ ਕੀ ਹੋਇਆ, ਜੀਨ ਟੋਪ ਹੀ ਆ ਸਾਰੇ ਪਾਉਂਦੇ ਨੇ, ਏਡੀ ਕੀ ਗੱਲ ਹੋ ਗਈ? ਪੁੱਤ ਪਿੰਡ 'ਚ ਨਹੀਂ ਕੋਈ ਪਾਉਂਦਾ ਹੈਗਾ ਜ਼ਿਆਦੇ। ਅੱਛਾ ਤੂੰ ਐਕਣ ਨਾ ਕਰਿਆ ਕਰ, ਸੁਣ ਲਿਆ ਕਰ ਮਾੜੀ ਜਿਹੀ ਗੱਲ, ਪੁੱਤ ਆਪਣੇ ਲੋਕ ਗੱਲਾਂ ਕਰਨਗੀਆਂ, ਸਾਨੂੰ ਨਹੀਂ ਕੋਈ ਇਤਰਾਜ਼ ਹੈਗਾ, ਨਾ ਤੇਰੇ ਘਰ ਵਾਲੇ ਨੂੰ ਇਤਰਾਜ਼ ਹੈ ਜਗਰੂਪ ਨੂੰ, ਨਾ ਤੇਰੇ ਬੜੇ ਭਾਈ ਨੂੰ ਇਤਰਾਜ਼ ਹੈ, ਆਪਣਾ ਟੱਬਰ ਨਹੀਂ ਕੁਛ ਕਹਿੰਦਾ, ਪਰ ਪੁੱਤ ਲੋਕਾਂ ਤੋਂ ਡਰਦੇ ਹੈ, ਆਪਣੇ ਘਰ ਦੀਆਂ ਗੱਲਾਂ ਕਰਦੇ ਫਿਰਨਗੇ ਸਭ। ਮੰਮੀ ਮੈਂ ਲੋਕਾਂ ਤੋਂ ਕੀ ਲੈਣਾ, ਮੈਂ ਆਪਦੇ ਵੱਲ ਦੇਖਣਾ, ਜਿੱਥੇ ਮੈਨੂੰ ਕੰਫਰਟੇਬਲ ਹੋਏਗਾ ਮੈਂ ਉਹੀ ਡਰੈਸ ਪਾਊਂਗੀ, ਹੁਣ ਮੈਨੂੰ ਇਹਦੀ ਆਦਤ ਆ, ਹੁਣ ਦੱਸ ਮੈਂ ਕੀ ਕਰਾਂ, ਤੁਸੀਂ ਤਾਂ ਐਂ ਬੋਲਣ ਲੱਗ ਗਏ ਮੈਨੂੰ। ਪੁੱਤ ਮੈਂ ਬੋਲਦੀ ਨਹੀਂ, ਗੁੱਸਾ ਨਾ ਕਰ, ਤੂੰ ਸਮਝਣ ਦੀ ਕੋਸ਼ਿਸ਼ ਕਰ ਮਾੜੀ ਜੀ। ਮੰਮੀ ਮੈਂ ਤਾਂ ਸਮਝ ਲਈ, ਤੁਸੀਂ ਸਮਝ ਲਓ, ਮੈਂ ਕੱਪੜੇ ਪਾ ਕੇ ਬਾਹਰ ਤਾਂ ਨਹੀਂ ਚੱਲੀ ਹੈਗੀ, ਉਰੀ ਪਾਏ ਨੇ, ਫਿਰ ਕੀ ਹੋ ਗਿਆ, ਤੁਸੀਂ ਇੰਨਾ ਕੁਛ ਸੁਣਾ ਤਾ ਮੈਨੂੰ ਬਿਨਾਂ ਗੱਲ ਤੋਂ। ਤੂੰ ਤਾਂ ਐਵੇਂ ਗੁੱਸਾ ਕਰ ਗਈ ਪੁੱਤ। ਮੰਮੀ ਇਹ ਮੈਂ ਕੁਛ ਨਹੀਂ ਜਾਣਦੀ ਹੈਗੀ, ਮੈਂ ਤਾਂ ਪਾਊਂਗੀ, ਲੋਕਾਂ ਦਾ ਕੀ ਹੈ, ਲੋਕਾਂ ਦਾ ਤਾਂ ਕੰਮ ਹੀ ਹੈ ਕਹਿਣਾ, ਫਿਰ ਕੀ ਹੋ ਗਿਆ ਜੇ ਮੈਂ ਪਾ ਲਈ। ਨਾਲੇ ਗੱਲ ਸੁਣੋ, ਆ ਜ਼ਮਾਨਾ ਕਿੱਥੇ ਪਹੁੰਚ ਗਿਆ, 2023 ਚੱਲਦਾ ਵਾ। ਪੁੱਤ ਉਹ ਤਾਂ ਤੇਰੀ ਗੱਲ ਠੀਕ ਹੈ ਰਾਣੋ, ਪਰ ਪੁੱਤ ਲੋਕਾਂ ਦਾ ਤਾਂ ਡਰ ਲੱਗਦਾ ਸਾਨੂੰ, ਮੈਂ ਤਾਂ ਪੁੱਤ ਡਰਦੀ ਹਾਂ ਲੋਕਾਂ ਤੋਂ। ਮੰਮੀ ਇਹ ਫਿਰ ਤੁਸੀਂ ਪਹਿਲਾਂ ਹੀ ਦੇਖਣਾ ਸੀ, ਠੀਕ ਹੈ ਨਾ, ਪਿੰਡ ਦੀ ਕੁੜੀ ਲਿਆਂਦੇ, ਵਧੀਆ ਰਹਿੰਦਾ ਤੁਹਾਡੇ ਲਈ, ਤੁਸੀਂ ਤਾਂ ਆਹੀ ਰੋਕ ਟੋਕ ਕਰੀ ਜਾਂਦੇ ਹੋ, ਆ ਨਹੀਂ ਕਰਨਾ ਉਹ ਨਹੀਂ ਕਰਨਾ ਹੈਗਾ, ਦੱਸ ਹੱਦ ਹੀ ਟਪਾ ਤੀ। ਮੈਂ ਤਾਂ ਪਾਪਾ ਨੂੰ ਪਹਿਲਾਂ ਹੀ ਕਹਿਤਾ ਸੀ ਵੀ ਮੈਂ ਤਾਂ ਜੀਨ ਟੋਪ ਪਾਊਂਗੀ, ਜਿਹੜਾ ਮੇਰਾ ਦਿਲ ਕਰੂਗਾ ਉਹੀ ਕੰਮ ਕਰੂੰਗੀ, ਪਰ ਤੁਸੀਂ ਚੱਲ ਚੰਗਾ ਗੁੱਸਾ ਨਾ ਕਰ, ਕੋਈ ਨਾ ਗੁੱਸਾ ਨਾ ਕਰ ਪੁੱਤ, ਐਂ ਨਹੀਂ ਬੋਲਦੇ ਹੁੰਦੇ, ਨਾਲੇ ਸਿਆਣੀ ਬਣ ਜਾ ਥੋੜ੍ਹੀ ਜੀ। ਮੰਮੀ ਤੁਸੀਂ ਤਾਂ ਮੇਰਾ ਮੂਡ ਖਰਾਬ ਕਰਕੇ ਰੱਖਤਾ, ਮੈਂ ਤਾਂ ਸਿਆਣੀ ਹਾਂ, ਬਾਕੀ ਤੁਹਾਡੀ ਮਰਜ਼ੀ, ਮੈਂ ਤਾਂ ਪਾਊਂਗੀ, ਮੈਂ ਤਾਂ ਚੱਲਦੀ ਸੀ। ਕਰ ਲਓ ਗੱਲ, ਦੱਸ ਕੀ ਕਰਾਂ ਮੈਂ, ਇਹ ਤਾਂ ਸੁਣਦੀਆਂ ਨਹੀਂ ਹੈਗੀ ਬਹੂ, ਸੱਚੀਓ ਸ਼ਹਿਰੀ ਗੱਲਾਂ ਕਰਨ ਲੱਗ ਗਈ ਬਹੁਤੀਆਂ ਘਰ 'ਚ, ਉਹ ਮੈਂ ਮਰ ਜਾਵਾਂ ਕਿਤੇ ਹੋਰ ਨਾ ਕਲੇਸ਼ ਖੜਾ ਹੋ ਜਾਵੇ ਜੇ ਮੈਂ ਮੁੰਡਿਆਂ ਨੂੰ ਦੱਸਦਾ। ਓ ਮਾਈ ਗੋਡ, ਆ ਕੀ ਮੰਮੀ? ਹਾਂ ਪੁੱਤ ਹੌਲੀ ਬੋਲਿਆ ਕਰ ਮਾੜਾ ਜਿਹਾ, ਹੁਣ ਤੂੰ ਸਹੁਰੇ ਆਈ ਵੀ ਹੈ। ਮੰਮੀ ਮੇਰੀ ਗੱਲ ਸੁਣੋ, ਆ ਕੀ ਆ, ਕੀ ਹੋ ਗਿਆ? ਆ ਸੀਟ ਦੇਖਿਓ ਕਿਹੋ ਜਿਹੀ ਆ, ਮੈਂ ਤੁਹਾਨੂੰ ਪਹਿਲੇ ਕਿਹਾ ਸੀ ਨਾ ਇੰਗਲਿਸ਼ ਸੀਟ ਹੋਣੀ ਚਾਹੀਦੀ ਹੈ, ਕਿੰਨਾ ਔਖਾ ਆ, ਮੈਂ ਕਿਵੇਂ ਜਾਵਾਂ ਵਾਸ਼ਰੂਮ? ਉਹ ਚੱਲ ਪੁੱਤ ਕੋਈ ਨਾ, ਅਸੀਂ ਤਾਂ ਹੁਣ ਇਸੇ ਨਾਲ ਕੰਮ ਸਾਰੀ ਗਏ, ਦੇਖੀ ਵਿਆਹ ਕਰਕੇ ਥੋੜ੍ਹਾ ਜਿਹਾ ਹੱਥ ਜਿਹਾ ਟਾਇਟ ਹੋ ਗਿਆ, 2-4 ਦਿਨ ਰੁਕ ਜਾ, ਮਿਸਤਰੀ ਲਗਾਵਾਂਗੇ ਪੁੱਤ, ਫਿਰ ਤੂੰ ਅਰਜ ਗਰੂਪ ਆਪਣੇ ਪਸੰਦ ਦਾ ਸਮਾਨ ਲਾ ਲਿਓ ਸਾਰਾ, ਚੰਗਾ? ਮੰਮੀ ਤੁਸੀਂ ਤਾਂ ਬਹਾਨੇ ਮਾਰੀ ਜਾਂਦੇ ਹੋ, ਕਿੰਨਾ ਕੁ ਖਰਚਾ ਹੋ ਗਿਆ, ਮਸਾਂ ਗਿਣ ਕੇ 7 ਨਹੀਂ ਜਾਣੇ ਆਏ ਹੈਗੇ, ਤੁਸੀਂ ਇੰਨਾ ਖਰਚਾ ਗਣਾਤਾ, ਮੇਰਾ ਨਹੀਂ ਇੱਥੇ ਗੁਜ਼ਾਰਾ ਹੁੰਦਾ ਹੈਗਾ। ਉਹ ਪੁੱਤ ਤੈਨੂੰ ਨਹੀਂ ਪਤਾ ਹੈਗਾ ਤੁਹਾਡਾ ਜਾਰੇ ਤਕੜਾ ਕੰਮ ਹੈ, ਹੁਣ ਇੱਥੇ ਤਾਂ ਸਾਡਾ ਤਾਂ ਠੀਕ ਠੀਕ ਕੰਮ ਸੀ, ਕੋਈ ਨਾ, ਪਰ ਤੈਨੂੰ ਕਹਿਦਾ ਅਸੀਂ ਨੇ ਸੀਟ ਲਵਾ ਦਾਂਗੇ ਨਵੀਂ, ਤੂੰ ਆਪਣੇ ਸਮਾਨ ਸਾਰਾ ਪਸੰਦ ਦਾ ਲਵਾ ਲਈ। ਅੱਛਾ ਪਰ ਰੁਕ ਜਾ 2 ਕੁ ਦਿਨ, ਮੈਂ ਵਾਸ਼ਰੂਮ ਕਿਵੇਂ ਜਾਵਾਂ? ਤੂੰ ਐਂ ਕਰ, ਦੇਖੀ ਤੇਰੇ ਤਾਏ ਨੇ ਨਵੀਂ ਕੋਠੀ ਪਾਈ ਹੈ, ਹੈਂ,
ਉਹਨਾਂ ਦੇ ਇੰਗਲਿਸ਼ ਸੀਟੇ ਆ ਤੂੰ ਉੱਥੇ ਜਾ ਆਇਆ ਕਰ ਮੰਮੀ ਤੁਹਾਨੂੰ ਸ਼ਰਮ ਨਹੀਂ ਆਈ ਹੈਗੀ ਉਹ ਕਿੰਨੀ ਦੂਰ ਆ ਮੈਂ ਚੰਗੀ ਲੱਗਦੀ ਹਾਂ ਉਹਨਾਂ ਦੇ ਘਰੇ ਜਾਂਦੇ ਨੂੰ ਪੁੱਤ ਆਪਣੇ ਘਰਾਂ 'ਚ ਕੋਈ ਫਰਕ ਨਹੀਂ ਹੈਗਾ ਸਭ ਦਾ ਮੇਲ ਮਿਲਾਪ ਹੈ ਐਂ ਨਾ ਬੋਲ ਤੂੰ ਨਾਲੇ ਅੱਛਾ ਐਂ ਨਹੀਂ ਕਰਦੇ ਹੁੰਦੇ ਮੰਮੀ ਮੇਰੀ ਗੱਲ ਸੁਣੋ ਮੇਰੇ ਤੋਂ ਤਾਂ ਜਾ ਨਹੀਂ ਹੋਣਾ ਹੈਗਾ ਤੁਸੀਂ ਅੱਜ ਹੀ ਕਹਿ ਕੇ ਨਾ ਅੱਜ ਹੀ ਲਵਾਓ ਮੇਰਾ ਨਹੀਂ ਸਰਦਾ ਹੈਗਾ ਬਸ ਮੈਂ ਤੁਹਾਨੂੰ ਕਹਿਤਾ ਮੈਂ ਤਾਂ ਨਹੀਂ ਉੱਥੇ ਜਾਣ ਲੱਗੀ ਹੈਗੀ ਇਹ ਕੋਈ ਗੱਲ ਬਣੀ ਪੁੱਤ ਔਖ ਸੌਖ ਆਪਣੇ ਘਰ 'ਚ ਇਕੱਠੀ ਨਹੀਂ ਹੁੰਦੀ ਆ ਐਂ ਰੌਲਾ ਥੋੜ੍ਹਾ ਪਾਉਂਦੇ ਹੁੰਦੇ ਨੇ ਮੰਮੀ ਰੌਲਾ ਪਾ ਕੇ ਹੀ ਕੰਮ ਬਣਦੇ ਨੇ ਆਈ ਨਹੀਂ ਕੰਮ ਬਣਨ ਲੱਗੇ ਹੈਗੇ ਤੁਸੀਂ ਪਲੀਜ਼ ਮੇਰਾ ਕਹਿਣਾ ਮੰਨੋ ਠੀਕ ਹੈ ਮੇਰੇ ਤੋਂ ਨਹੀਂ ਇੱਥੇ ਸਰਦਾ ਹੈਗਾ ਚੱਲ ਚੰਗਾ ਭਾਈ ਮੈਂ ਕਹਿੰਦੀ ਹਾਂ ਗੁਰਿੰਦਰ ਨੂੰ ਫਿਰ ਪਤਾ ਕਰਕੇ ਆਊਗਾ ਮਿਸਤਰੀ ਦਾ ਛੇਤੀ ਲਵਾ ਲੈਂਦੇ ਹਾਂ ਹੋਰ ਫਿਰ ਹੁਣ ਕੀ ਕਰੀਏ ਹੋਰ ਮੰਮੀ ਕਹੋ ਕੋਈ ਨਾ ਪੁੱਤ ਲੈ ਦੱਸ ਸੁਣ ਲਓ ਇਹ ਬਹੂ ਤਾਂ ਕੁਛ ਹੋਰ ਹੀ ਲੱਗ ਗਈ ਕਰਨ ਖਰਚ 'ਤੇ ਖਰਚ ਨਿਕਲ ਹੀ ਜਾਂਦੀ ਆ ਇਹ ਤਾਂ ਇਹ ਗੱਲਾਂ ਸਮਝਦੀ ਓ ਨਹੀਂ ਹੈਗੀ ਦੱਸ ਕੀ ਬਣੂਗਾ ਇਹ ਤਾਂ ਮੈਨੂੰ ਲੱਗਦੀ ਨਹੀਂ ਹੈਗੀ ਵੀ ਸਾਡੇ ਘਰ 'ਚ ਰਚ ਮਿਚ ਜੂਗੀ ਇਹ ਤਾਂ ਔਖਾ ਕਰੂਗੀ ਮੈਨੂੰ ਤਾਂ ਇਹ ਲੱਗਦਾ ਚੱਲ ਸਮਝਾ ਲਵਾਂਗੇ ਹੋਰ ਕੀ ਕਰਾਂਗੇ ਕਾਹਨੂੰ ਯਾਰ ਕਿੱਥੇ ਲੱਗਿਆ ਮੇਰਾ ਦਿਲ ਮਸਾਂ ਦਾ ਟਾਈਮ ਟੱਪਦਾ ਤੈਨੂੰ ਕੀ ਪਤਾ ਹਰੇਕ ਚੀਜ਼ ਮੈਨੂੰ ਕਹਿ ਕੇ ਮੰਗਾਉਣੀ ਪੈਂਦੀ ਹੈ ਵੀ ਮੈਨੂੰ ਆਹ ਲਿਆ ਦਿਉ ਉਹ ਲਿਆ ਦਿਉ ਕੁਛ ਵੀ ਨਹੀਂ ਮਿਲਦਾ ਇੱਥੇ ਕੁਛ ਵੀ ਉਹ ਨਹੀਂ ਯਾਰ ਕਿਸ ਨੂੰ ਨਹੀਂ ਬੁਲਾਇਆ ਵਿਆਹ 'ਚ ਹੋਰ ਪਾਪਾ ਨੇ ਪਤਾ ਨਹੀਂ ਕਿੱਥੇ ਰਿਸ਼ਤਾ ਤੈਅ ਕਰਤਾ ਮੈਨੂੰ ਤਾਂ ਸਮਝ ਨਹੀਂ ਲੱਗੀ ਪਤਾ ਨਹੀਂ ਕਿਹੜੇ ਮੂੰਹ ਨੂੰ ਹਾਂ ਕਰੀ ਆ ਉਹਨਾਂ ਨੇ ਹੋਰ ਯਾਰ ਉਹ ਤੂੰ ਟੈਨਸ਼ਨ ਨਾ ਲੈ ਕਰਾਂਗੇ ਪਾਰਟੀ ਚੱਲ ਠੀਕ ਹੈ ਓਕੇ ਬਾਏ ਮੰਮੀ ਇੱਕ ਗਲਾਸ ਪਾਣੀ ਲੈ ਆਇਓ ਪਹਿਲਾਂ ਪਾਣੀ ਫੜਾ ਦਾ ਫਿਰ ਗੁੱਸਾ ਕਰੂਗੀ ਨਹੀਂ ਲੈ ਪੁੱਤਰ ਆਣੋ ਲੈ ਫੜ ਪੁੱਤ ਪੀ ਲੈ ਪਾਣੀ ਹੋ ਹੋ ਮੰਮੀ ਆਹ ਕੀ ਆ ਪਾਣੀ ਇਹਦੇ ਵਿੱਚ ਲਈਦਾ ਤੁਹਾਨੂੰ ਇੰਨਾ ਵੀ ਨਹੀਂ ਪਤਾ ਹੈਗਾ ਕੰਚ ਦੇ ਗਲਾਸ 'ਚ ਲਈਦਾ ਹੁੰਦਾ ਪਾਣੀ ਕੀ ਹੋ ਗਿਆ ਕੁੜੇ ਇਹਨੂੰ ਕੀ ਹੋਇਆ ਵਾ ਹੋ ਹੋ ਮੰਮੀ ਸਾਡੇ ਇੱਥੇ ਐਵੇਂ ਨਹੀਂ ਪੀਂਦੇ ਹੈਗੇ ਆਹ ਮੈਂ ਕਿਵੇਂ ਸਮਝਾਵਾਂ ਤੁਹਾਨੂੰ ਇਹ 'ਚ ਪਾਣੀ ਨਹੀਂ ਪੀਦਾ ਹੁੰਦਾ ਅਸੀਂ ਤਾਂ ਸਾਰਾ ਟੱਬਰ ਇਸੇ 'ਚ ਪਾਣੀ ਪੀਂਦੇ ਹਾਂ ਓਹੋ ਚੱਲ ਚੰਗਾ ਮੰਮੀ ਤੁਸੀਂ ਐਂ ਕਰੋ ਕੀ ਕਹਾਂ ਮੈਂ ਇਹ ਸਮਝ ਨਹੀਂ ਲੱਗੀ ਕੰਚ ਦੇ ਗਲਾਸ ਤਾਂ ਪੁੱਤ ਮੇਰੇ ਤੋਂ ਫੁੱਟ ਜਾਂਦੇ ਨੇ ਮੈਂ ਨਹੀਂ ਰੱਖ ਸਕਦੀ ਉਹਨਾਂ ਨੂੰ ਮੇਰੀ ਗੱਲ ਸੁਣੋ ਮੇਰਾ ਸਿਰ ਦੁਖਣ ਲੱਗ ਗਿਆ ਇੱਕ ਗਲਾਸ ਚਾਹ ਬਣਾ ਲਿਓ ਚੰਗਾ ਚਾਹ ਬਣਾਉਣੀ ਆ ਮੈਂ ਅੱਛਾ ਬਣਾ ਕੇ ਦਿੰਦੀ ਹਾਂ ਤੈਨੂੰ ਜਲਦੀ ਆ ਜਾਓ ਚੰਗਾ ਪੁੱਤ ਬਣਾ ਦਿੰਦੀ ਹਾਂ ਚਾਹ ਮੈਂ ਕੀ ਬਣੂ ਇਹਨਾਂ ਦਾ ਮੇਰੇ ਦਾ ਸਿਰ ਦੁਖਣ ਲੱਗਦਾ ਚੱਲ ਚਾਹ ਤਾਂ ਬਣ ਗਈ ਮੈਂ ਤਾਂ ਹੁਣ ਕੰਚ ਦੇ ਗਲਾਸ 'ਚ ਪਾ ਦੇਣੀ ਆ ਫਿਰ ਖਿਜਣ ਲੱਗ ਜਾਂਦੀ ਕਹਿੰਦੀ ਤੁਸੀਂ ਕੰਚ ਦੇ ਗਲਾਸਾਂ 'ਚ ਨਹੀਂ ਚਾਹ ਪਾਣੀ ਪੀਂਦੇ ਪਰਾਇਆ ਮੈਂ ਪਰਾ ਹੁਣ ਬੋਲੂਗੀ ਨਹੀਂ ਰਾਣੋ ਹਾਂਜੀ ਲੈਤੀ ਚਾਹ ਪੀ ਲੈ ਹੋ ਹੋ ਮੰਮੀ ਤੁਸੀਂ ਕਰਤਾ ਉਹੀ ਕੰਮ ਕੀ ਹੋ ਗਿਆ ਕੁੜੇ ਮੰਮੀ ਮੈਂ ਤੁਹਾਨੂੰ ਸਮਝਾ ਕੇ ਤਾਂ ਭੇਜਿਆ ਸੀ ਇਹਦੇ ਵਿੱਚ ਚਾਹ ਪਾਈ ਦੀ ਹੁੰਦੀ ਹੈ ਲੈ ਤੂੰ ਆਪੇ ਤਾਂ ਕਹਿਣੀ ਆ ਕਹਿੰਦੀ ਕੰਚ ਦੇ ਭਾਂਡਿਆਂ 'ਚ ਚਾਹ ਪਾਣੀ ਪੀਆ ਕਰੋ ਮੰਮੀ ਚਾਹ ਨਹੀਂ ਕਿਹਾ ਪਾਣੀ ਕਿਹਾ ਸੀ ਕੰਚ ਦੇ ਭਾਂਡੇ 'ਚ ਹੋ ਹੋ ਮੰਮੀ ਮੈਂ ਕਿਵੇਂ ਸਮਝਾਵਾਂ ਤੁਹਾਨੂੰ ਜਿਹੜਾ ਕੱਚ ਦਾ ਗਲਾਸ ਹੁੰਦਾ ਉਹਦੇ ਵਿੱਚ ਪਾਣੀ ਪੀਦਾ ਹੁੰਦਾ ਜਿਹੜਾ ਕੱਪ ਹੁੰਦਾ ਉਹਦੇ 'ਚ ਚਾਹ ਪੀਦੀ ਹੁੰਦੀ ਆ ਚੱਲ ਚੰਗਾ ਧੀਏ ਕੋਈ ਨਾ ਮੈਂ ਕੱਪ 'ਚ ਪਾ ਲਿਆਉਣੀ ਹੈ ਬਸ ਮੰਮੀ ਰਹਿਣ ਦਿਓ ਮੈਂ ਇਹਦੇ 'ਚ ਹੀ ਪੀ ਲੂੰਗੀ ਜਦੋਂ ਤੁਸੀਂ ਕੱਪ 'ਚ ਪਾਓਗੇ ਉਦੋਂ ਤੱਕ ਠੰਡੀ ਹੋ ਜੂਗੀ ਲਿਆ ਫੜਾ ਉਰੇ ਭਾਈ ਇੱਕ ਤਾਂ ਸੱਚੀ ਇਹ ਬਹੁ ਬਹੁਤ ਗੁੱਸਾ ਕਰਦੀ ਹੈ ਦੱਸ ਗੱਲ ਗੱਲ 'ਤੇ ਗੁੱਸੇ ਹੋਣ ਲੱਗ ਜਾਂਦੀ ਹੈ ਪਤਾ ਨਹੀਂ ਕੀ ਬੁੜ ਬੁੜ ਕਰੀ ਜਾਂਦੇ ਨੇ ਅੱਗੇ ਤੋਂ ਧਿਆਨ ਰੱਖਿਓ ਜਿਵੇਂ ਮੂਡ ਖਰਾਬ ਕਰਦੇ ਇਹ 'ਚ ਚਾਹ ਪੀਤੀ ਕੁੜੇ ਬਹੂ ਰਾਣੀ ਕੀ ਕਰਦੀ ਆ ਜਾ ਮੇਰੀ ਗੱਲ ਸੁਣੋ ਮਾੜੀ ਜੀ ਖੜੀ ਹੋ ਕੇ ਕੁਛ ਨਹੀਂ ਮੰਮੀ ਆਨਲਾਈਨ ਸ਼ਾਪਿੰਗ ਕਰਦੀ ਸੀ ਤੇਰੇ ਤਾਂ ਸਾਧਨ ਇਹਦਾ ਹੀ ਨਹੀਂ ਕੰਮ ਖਤਮ ਹੁੰਦਾ ਸਾਰਾ ਦਿਨ ਉਸੇ ਤੇ ਪਤਾ ਨਹੀਂ ਕੀ ਟਰਨ ਟਰਨ ਕਰੀ ਹੋ ਜਾਂਦੀ ਆ ਫਿਰ ਕੀ ਹੋ ਗਿਆ ਮੰਮੀ ਮੈਂ ਕਿਹੜਾ ਬਾਜ਼ਾਰ ਜਾਂਦੀ ਹਾਂ ਇੱਥੋਂ ਸ਼ਾਪਿੰਗ ਕਰ ਲਈ ਫਿਰ ਕੀ ਹੋ ਗਿਆ ਚੱਲ ਚੰਗਾ ਗੁੱਸਾ ਨਾ ਕਰ ਆ ਜਾ ਮੈਂ ਤੈਨੂੰ ਦੇਖੀ ਇੱਕ ਚੀਜ਼ ਦਿਖਾਉਣੀ ਆਪਣੇ ਘਰ ਦੇ ਓਹੋ ਮੰਮੀ ਕੀ ਦਿਖਾਉਣਾ ਹੈ ਤੁਸੀਂ ਜੋ ਵੀ ਦਿਖਾਉਣਾ ਇੱਥੇ ਲਿਆਓ ਤੂੰ ਖੜੀ ਤਾਂ ਹੋ ਮੈਂ ਤੈਨੂੰ ਦਿਖਾਵਾਂ ਪੁਰਾਣੀਆਂ ਚੀਜ਼ਾਂ ਆਪਣੇ ਘਰ ਦੀਆਂ ਐਂ ਨਾ ਖਿਜਿਆ ਨਾ ਕਰ ਦੇਖੀ ਗਵਾਂਢੀਆਂ ਦੀ ਬਹੂ ਹੈ ਸਾਰਾ ਦਿਨ ਕੰਮ ਕਰਦੀ ਆ ਭੋਰਾ ਹਸੂ ਹਸੂ ਕਰਦੀ ਰਹਿੰਦੀ ਆ ਉਹ ਫਿਰ ਮੰਮੀ ਮੈਂ ਕੀ ਕਰਾਂ ਜੇ ਕੰਮ ਕਰਦੀ ਹੈ ਤੂੰ ਤਾਂ ਰਾਣਾ ਗੁੱਸਾ ਹੀ ਬਹੁਤਾ ਕਰਦੀ ਆ ਪੁੱਤ ਮੈਂ ਤੈਨੂੰ ਆਪਣੀਆਂ ਖਾਨਦਾਨੀ ਚੀਜ਼ਾਂ ਦਿਖਾਉਣੀਆਂ ਆਪਣੇ ਘਰ ਦੀਆਂ ਪੁਰਾਣੀਆਂ ਆ ਜਾ ਲੈ ਪੁੱਤ ਦੇਖ ਤੈਨੂੰ ਪਤਾ ਇਹਨੂੰ ਪਤਾ ਸੰਦੂਕ ਕਹਿੰਦੇ ਨੇ ਅੱਜ ਕੱਲ੍ਹ ਦੇ ਜਵਾਕਾਂ ਨੂੰ ਤਾਂ ਪਤਾ ਨਹੀਂ ਹੈਗਾ ਇਹਨਾਂ ਚੀਜ਼ਾਂ ਬਾਰੇ ਆਹ ਦੇਖ ਲੈ ਆਪਣੇ ਘਰ 'ਚ ਇਹ ਬਹੁਤ ਪੁਰਾਣਾ ਹੈ
ਇਹ ਮੇਰੀ ਸੱਸ ਦੀ ਵੀ ਸੱਸ ਦਾ ਸੰਦੂਕ ਹੈ ਪੁੱਤ, ਦੇਖ ਲੈ ਆਪਾਂ ਨੇ ਕਿੰਨਾ ਸੋਹਣਾ ਰੱਖਿਆ ਵਾ, ਮੈਂ ਤਾਂ ਇਹਨੂੰ ਬਹੁਤ ਸੰਭਾਲ ਕੇ ਰੱਖਦੀ ਹਾਂ। ਮੰਮੀ ਕੀ ਕਬਾੜ ਜੈ, ਐਂ ਨਹੀਂ ਬੋਲਦੇ ਹੁੰਦੇ, ਖਾਨਦਾਨੀ ਚੀਜ਼ਾਂ ਨੇ ਪੁੱਤ ਇਹ ਬਜ਼ੁਰਗਾਂ ਦੀਆਂ। ਨਾ ਕੀ ਖਾਨਦਾਨੀ ਹੈ, ਆਹ ਕਿੰਨੀ ਜਗ੍ਹਾ ਘੇਰੀ ਹੋਈ ਹੈ, ਮੈਂ ਤਾਂ ਕਹਿੰਦੀ ਇਹਨੂੰ ਕੱਢੋ ਬਾਹਰ, ਕੋਈ ਵਧੀਆ ਜਿਹਾ ਸੋਫਾ ਲਾਓ ਇੱਥੇ, ਨਾਲੇ ਵਾਲਪੇਪਰ ਕਰਾਓ, ਕਿੰਨਾ ਵਧੀਆ ਲੱਗ ਜੂਗਾ ਇਹ ਰੂਮ। ਮੈਨੂੰ ਤਾਂ ਇਹੀ ਸਮਝ ਨਹੀਂ ਆਉਂਦੀ, ਤੁਹਾਨੂੰ ਅੱਜ ਕੱਲ੍ਹ ਦੇ ਜਵਾਕਾਂ ਨੂੰ ਵਿਰਾਸਤ ਦਾ ਪਤਾ ਹੀ ਨਹੀਂ ਕੁਛ, ਇਹ ਪੁੱਤ ਆਪਣੀ ਪੁਰਾਣੀ ਵਿਰਾਸਤ ਹੈ, ਦੇਖ ਕਿੰਨੀ ਕਰੀਬ ਉੱਪਰ ਕਮੀਨਾ ਕਾਰੀ, ਦੇਖੀ ਕਿਹਾ ਜਿਹਾ ਸੋਹਜ ਹੈ ਪੁੱਤ, ਪੁਰਾਣੇ ਲੋਕ ਤਾਂ ਇਹਨਾਂ ਨੂੰ ਬਹੁਤ ਸੰਭਾਲ ਕੇ ਰੱਖਦੇ, ਅਤੇ ਤਾਂ ਹੀ ਤਾਂ ਮੇਰੀ ਸੱਸ ਮੈਨੂੰ ਕਹਿ ਕੇ ਮਰੀ ਤੀ ਵੀ ਇਹਨੂੰ ਕਦੇ ਸਾਰੀ ਉਮਰ ਖੇਹ ਖਰਾਬ ਨਹੀਂ ਕਰਨਾ, ਆਉਣ ਵਾਲੀ ਪੀੜ੍ਹੀਆਂ ਨੂੰ ਇਹ ਦਿਖਾਉਣਾ। ਲੈ ਤੂੰ ਤਾਂ ਐਵੇਂ ਖਿਜਣ ਲੱਗ ਜਾਂਦਾ, ਖਿਜਿਆ ਨਾ ਕਰ ਪੁੱਤ, ਮੈਂ ਤੈਨੂੰ ਬਹੁਤ ਸੋਹਣੀਆਂ ਚੀਜ਼ਾਂ ਦਿਖਾਉਣੀਆਂ ਹੋਰ ਵੀ। ਰਾਣੋ ਦੇਖ ਪੁੱਤ ਮੈਂ ਤੈਨੂੰ ਕੋਈ ਚੀਜ਼ ਦਿਖਾਵਾਂ, ਪੁੱਤ ਬਜ਼ੁਰਗਾਂ ਦੀਆਂ ਗੱਲਾਂ ਸੁਣਦੇ ਹੁੰਦੇ ਨੇ ਧਿਆਨ ਨਾਲ, ਅੱਜ ਕੱਲ੍ਹ ਦੇ ਜਵਾਕ ਸੁਣਦੇ ਨਹੀਂ ਹੈਗੇ, ਪਰ ਪੁੱਤ ਉਹਨਾਂ ਦੀਆਂ ਗੱਲਾਂ ਬਹੁਤ ਵਧੀਆ ਤੀਆਂ। ਮੰਮੀ ਤੁਸੀਂ ਤਾਂ ਮੇਰਾ ਟਾਈਮ ਵੇਸਟ ਕਰੀ ਜਾਂਦੇ ਹੋ, ਹੋਰ ਤੁਹਾਨੂੰ ਕੋਈ ਕੰਮ ਨਹੀਂ ਹੈਗਾ? ਲੈ ਗੁੱਸਾ ਨਾ ਕਰ, ਦੇਖੀ ਆਹ ਪਾਤੀ ਹੈ ਤੂੰ ਚੂੜੀ, ਇਹ ਮੇਰੀ ਸੱਸ ਨੇ ਮੈਨੂੰ ਦਿੱਤੀ ਤੀ। ਅੱਛਾ ਤੂੰ ਵੀ ਜਦ ਸੱਸ ਬਣ ਜਾਏਗੀ ਗਾਹਾਂ ਅੱਗੇ ਤੂੰ ਆਪਣੀ ਨੂੰਹ ਨੂੰ ਦੇਈਂ, ਪਰ ਇਹ ਪੁੱਤ ਤੂੰ ਆਪਣੀ ਨੂੰਹ ਨੂੰ ਵੀ ਸਿਖਾ ਦੇਈਂ, ਅੱਜ ਤੈਨੂੰ ਮੈਂ ਵੀ ਸਿਖਾਉਣੀ ਹੈ, ਇਹਨੂੰ ਚੂੜੀ ਨੂੰ ਸੰਭਾਲ ਕੇ ਰੱਖਣਾ, ਇਹ ਆਪਣੀ ਚੂੜੀ ਪੀੜ੍ਹੀ ਦਰ ਪੀੜ੍ਹੀ ਜਾਊਗੀ। ਮੰਮੀ ਕੀ ਹੈ ਇਹ ਚੂੜੀ 'ਚ, ਹੈਂ 200 ਰੁਪਏ ਦੀ ਚੂੜੀ ਨਹੀਂ ਹੈਗੀ, ਕਿਹੋ ਜਿਹੀਆਂ ਗੱਲਾਂ ਕਰਦੇ ਨੇ, ਸਾਂਭ ਕੇ ਰੱਖੋ, ਇਹਨੂੰ ਸਾਂਭੂ ਮੈਂ, ਕਿਹੋ ਜਿਹੀਆਂ ਨੇ ਗੱਲਾਂ? ਹਾਏ ਹਾਏ ਹੈ ਨਹੀਂ ਬੋਲਦੇ ਹੁੰਦੇ, ਹੈ ਕਾਹਤੋਂ ਕਹਿੰਦੇ ਆ ਕੁੜੇ ਤੋਂ? ਨਾਲੇ ਮੇਰੀ ਗੱਲ ਸੁਣੋ, ਜਦੋਂ ਵੀ ਮੇਰੀ ਨੂੰਹ ਆਊਗੀ ਨਾ ਮੈਂ ਉਹਨੂੰ ਵਧੀਆ ਸੋਨੇ ਦਾ ਸੈੱਟ ਦਊਂਗੀ, ਆਹ ਚਾਂਦੀ ਦਾ ਨਹੀਂ ਦਊਂਗੀ ਹੈਗੀ, ਨਾਲੇ ਮੇਰੀ ਗੱਲ ਸੁਣੋ, ਤੁਸੀਂ ਵੀ ਮਾਡਰਨ ਬਣੋ ਮਾੜਾ ਮੋਟਾ, ਆਹ ਕੀ ਪੁਰਾਣੀਆਂ ਜਿਹੀ ਗੱਲਾਂ ਲੈ ਕੇ ਬਹਿ ਗਏ ਤੁਸੀਂ? ਲੈ ਦੇਖੀ ਕੁੜੇ ਐਂ ਕਾਹਤੋਂ ਕਰਦੀ ਆ, ਇਹਦੀ ਤਾਂ ਕੋਈ ਕੀਮਤ ਨਹੀਂ, ਇਹ ਤਾਂ ਪੁਰਾਣੀ ਚਾਂਦੀ ਹੈ, ਨਾਲੇ ਪਤਾ ਉਹਨਾਂ ਨੇ ਕਿੰਨੀ ਮਿਹਨਤ ਦੀ ਕਮਾਈ ਨਾਲ ਬਣਾਇਆ ਵਾ ਇਹ ਸਮਾਨ, ਅਗਲੇ ਨੇ ਸਾਂਭ ਕੇ ਰੱਖਿਆ ਫਿਰ ਮੈਨੂੰ ਦਿੱਤਾ, ਮੈਂ ਹੁਣ ਤੈਨੂੰ ਇਹੀ ਕਹਿਣੀ ਹੈ ਤੂੰ ਵੀ ਪੁੱਤ ਇਹਨੂੰ ਸਾਂਭ ਕੇ ਰੱਖੀ, ਤੂੰ ਇਹਨੂੰ ਇਕੱਲੀ ਚੂੜੀ ਨਾ ਸਮਝੀ, ਐਂ ਸਮਝੀ ਇਹ ਵਿਰਾਸਤ ਹੈ। ਅੱਛਾ ਨਹੀਂ ਮੰਮੀ ਮੈਂ ਨਹੀਂ ਸਾਂਭਣਾ ਹੈਗਾ, ਤੁਸੀਂ ਆਪ ਹੀ ਸਾਂਭ ਲਓ, ਮੈਨੂੰ ਨਹੀਂ ਲੋੜ ਹੈਗੀ। ਚਲੋ ਚਲੂੰਗਾ ਮੈਂ, ਚੱਲਦੀ ਹਾਂ, ਤੁਸੀਂ ਤਾਂ ਬਿੱਲੇ ਗੱਲਾਂ ਲੈ ਕੇ ਬਹਿ ਗਏ, ਹੋਰ ਮੈਨੂੰ ਕੰਮ ਬਥੇਰੇ ਨੇ। ਐਂ ਨਹੀਂ ਕਰਦੇ ਹੁੰਦੇ ਪੁੱਤ, ਤੂੰ ਫੜ ਤਾਂ ਲੈ ਦੇਖੀ ਕਿਹਾ ਜਿਹਾ ਸੋਹਣਾ ਪੁਰਾਣਾ, ਹੁਣ ਤਾਂ ਅੱਜ ਕੱਲ੍ਹ ਤਾਂ ਇਹ ਜਿਹੇ ਡਿਜ਼ਾਇਨ ਵੀ ਨਹੀਂ ਹੈਗੇ। ਚੱਲ ਚੰਗਾ ਮੰਮੀ ਮੈਂ ਖੁਸ਼ ਤੇਰੀ ਖੁਸ਼ੀ ਲਈ ਫੜ ਲੈਂਦੀ ਹਾਂ, ਪਰ ਮੈਨੂੰ ਇਹ ਸ਼ੌਂਕ ਨਹੀਂ, ਮੈਂ ਪਾਉਣਾ ਨਹੀਂ ਹੈਗਾ। ਨਹੀਂ ਪੁੱਤ ਸਾਂਭ ਕੇ ਰੱਖੀ, ਪਾ ਲਿਆ ਕਰ ਕਦੇ ਕਦਾਈ। ਨਹੀਂ ਮੰਮੀ ਤੁਹਾਨੂੰ ਪਤਾ ਹੀ ਹੈ ਮੈਂ ਚੂੜਾ ਕਿੰਨੇ ਕੁ ਟਾਈਮ ਪਾਇਆ, ਆਹ ਕਿੰਨਾ ਕੁ ਟਾਈਮ ਪਾਉਂਗੀ, ਆਹ 5 ਮਿੰਟ ਨਹੀਂ ਪਾ ਹੋਣਾ ਮੇਰੇ ਤੋਂ, ਤੁਸੀਂ ਪਲੀਜ਼ ਮੈਂ ਤਾਂ ਕਹਿੰਦੀ ਤੁਸੀਂ ਆਪਣੇ ਕੋਲ ਹੀ ਰੱਖ ਲਓ। ਪੁੱਤ ਤੂੰ ਗੁੱਸਾ ਨਾ ਕਰ, ਬਜ਼ੁਰਗਾਂ ਦੀਆਂ ਚੀਜ਼ਾਂ ਦੇ ਨਾਲ ਬਜ਼ੁਰਗਾਂ ਦਾ ਆਸ਼ੀਰਵਾਦ ਵੀ ਮਿਲਦਾ ਜਾਂਦਾ। ਅੱਛਾ ਤੂੰ ਸਮਝਦੀ ਨਹੀਂ ਇਹਨਾਂ ਗੱਲਾਂ ਨੂੰ, ਪਤਾ ਨਹੀਂ ਕਾਹਤੋਂ। ਓਹੋ ਮੰਮੀ ਚੱਲ ਚੰਗਾ ਮੈਂ ਤਾਂ ਚੱਲਦੀ ਹਾਂ, ਤੁਸੀਂ ਤਾਂ ਗੱਲਾਂ ਬਥੇਰੀਆਂ ਮਾਰਨੀਆਂ ਨੇ। ਦੱਸ ਦੇਖੀ ਇਹੋ ਜਿਹੀ ਕੀਮਤੀ ਚੀਜ਼ ਨੂੰ ਕਿਵੇਂ ਨੱਕ ਮਾਰਦੀ ਹੈ ਬਹੂ, ਇਹਦੇ ਤਾਂ ਨੱਕ ਥੱਲੇ ਨਹੀਂ ਆਈ, ਇਹਨੂੰ ਕੀ ਪਤਾ ਵੀ ਬਜ਼ੁਰਗਾਂ ਦੇ ਘਰ 'ਚ ਕਿੰਨੀ ਅਹਿਮਤ ਹੁੰਦੀ ਤੀ, ਉਹਨਾਂ ਨੇ ਕਿਵੇਂ ਆਪਣੀ ਮਿਹਨਤ ਮੁਸ਼ਕਤ ਨਾਲ ਇਹ ਚੀਜ਼ਾਂ ਬਣਾਈਆਂ ਨੇ, ਔਖਾ ਟਾਈਮ ਕੱਟ ਕੱਟ ਕੇ ਵਿਚਾਰਿਆਂ ਨੇ। ਰਾਣੋ ਕੀ ਕਰਦੀ ਆ? ਕੁਛ ਨਹੀਂ ਬਸ ਜੀ, ਅੱਛਾ ਮੈਂ ਬਾਜ਼ਾਰ ਚੱਲਿਆ ਸੀ, ਕੁਛ ਮੰਗਵਾਉਣਾ? ਨਾ ਮੈਂ ਤਾਂ ਨਹੀਂ ਕੁਛ ਮੰਗਵਾਉਣਾ, ਮੈਂ ਤਾਂ ਇੰਜ ਕਹਿੰਦੀ ਸੀ ਜੇ ਤੁਸੀਂ ਬਾਜ਼ਾਰ ਜਾ ਹੀ ਰਹੇ ਹੋ ਆਪਣੇ ਲਈ ਕੱਪੜੇ ਲਿਆਉਂਦੇ ਨਵੇਂ। ਕੱਪੜੇ ਲਿਆਉਂਦੇ? ਅਜੇ ਹੁਣ ਤਾਂ ਵਿਆਹ ਨੂੰ ਕੱਪੜੇ ਲਏ ਆ, ਉਹ ਮਾੜੇ ਆ? ਮੇਰੀ ਗੱਲ ਸੁਣੋ, ਵਿਆਹ 'ਤੇ ਲਏ ਕੱਪੜੇ, ਹੁਣ ਆਪਾਂ ਕਿਤੇ ਸ਼ਹਿਰ ਜਾਣਾ ਹੋਵੇ ਇਹੋ ਜਿਹੇ ਕੱਪੜੇ ਥੋੜ੍ਹਾ ਨਾ ਵਧੀਆ ਲੱਗਦੇ ਨੇ। ਉਹ ਰਾਣੋ ਇਹ ਤਾਂ ਘਰੇਲੂ ਕੱਪੜੇ ਨੇ, ਮੈਂ ਤਾਂ ਬਾਜ਼ਾਰ ਚੱਲਿਆ ਵਾਂ। ਮੈਂ ਤਾਂ ਹੀ ਤਾਂ ਕਹਿੰਦੀ ਹਾਂ ਸ਼ਹਿਰੀ ਕੱਪੜੇ ਲੈ ਕੇ ਆਓ ਤੁਸੀਂ। ਚੱਲ ਠੀਕ ਆ, ਤੂੰ ਕਿਸੇ ਦਿਨ ਮੇਰੇ ਨਾਲ ਚੱਲੀ, ਆਪਾਂ ਸ਼ਹਿਰੋਂ ਕੱਪੜੇ ਜਿੱਦਾਂ ਤੂੰ ਕਹੇਂਗੀ ਉੱਦਾਂ ਮੈਂ ਲੈ ਆਊਂਗਾ, ਠੀਕ ਹੈ? ਠੀਕ ਹੈ, ਅਤੇ ਨਾਲ ਇੱਕ ਗੱਲ ਹੋਰ, ਤੁਸੀਂ ਆ ਡੱਬੀਆਂ ਵਾਲਾ ਭਰਨਾ ਨਾ ਬੰਨਿਆ ਕਰੋ, ਮੈਨੂੰ ਜਮਨ ਚੰਗਾ ਲੱਗਦਾ। ਲੈ ਦੱਸ, ਉਹ ਅਸੀਂ ਪਿੰਡਾਂ ਵਾਲੇ ਹਾਂ, ਲੋਕ ਸਾਰੇ ਡੱਬੀਆਂ ਵਾਲੇ ਬੰਨਦੇ ਨੇ ਅੱਜ ਕੱਲ੍ਹ ਮੁੰਡੇ ਖੁੰਡੇ, ਤੁਸੀਂ ਪਲੀਜ਼ ਪੱਗ ਬਣ ਕੇ ਰੱਖਿਆ ਕਰੋ। ਚੱਲ ਠੀਕ ਆ, ਮੈਂ ਸਿੰਪਲ ਪਟਕਾ ਬੰਨ ਲਿਆ ਕਰੂੰਗਾ, ਖੁਸ਼ ਆ ਹੁਣ? ਹੁਣ ਜਾਵਾਂ? ਮੈਂ ਇੱਕ ਹੋਰ ਗੱਲ ਕਹਿਣੀ ਸੀ, ਜੇ ਤੁਸੀਂ ਗੁੱਸਾ ਨਾ ਮੰਨੋ ਤਾਂ ਆਹ ਬਾਲ ਜੇ ਕਟਾ ਦਿੰਦੇ। ਉਹ ਤੇਰਾ ਦਿਮਾਗ ਖਰਾਬ ਆ? ਰਾਣੋ ਗੱਲ ਸੁਣ ਮੇਰੀ, ਤੇਰੀਆਂ ਸਾਰੀਆਂ ਗੱਲਾਂ ਮਨਜ਼ੂਰ ਨੇ, ਜਿਹੜੀ ਆ ਬਾਲ ਕਟਾਉਣ ਵਾਲੀ ਗੱਲ ਕਹੀ ਨਹੀਂ ਆ ਨਾ ਤੂੰ, ਇਹ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਲੱਗੀ ਹੈਗੀ ਤੇਰੀ। ਅੱਜ ਕੱਲ੍ਹ ਕੌਣ ਕਹਿੰਦਾ ਹੁੰਦਾ ਵੀ ਬਾਲ ਕਟਾਓ,
मेरी गल सुनो जी, मैं तो थोड़े भले लिए किया, तुसी बाला खज्जल होंगे हो अजे तो पग बनते हो, मैं तो कहता नाले अजकल तो मोटर जमाना है, कौन रखता है इन्ने बाल। कमाल हो गई, मैं रखे हुए ने ना, तकलीफ मैनू होंगी है ना पग बनने, थोनू तो नहीं होंगी। कोई गल नहीं, मैं नहीं पर बाल कटाने है, पागल गल नाले अज तो बाद मैं ये गल कहनी नहीं, तेरी सारिया गल् मंजूर ने मैनू, तो मेरे तो बुरा कोई नहीं होगा। कटाओ बाल। ले दस किहो जिहा पागल है, ये फायदे लिए क्या है, कल नू मेरी सहेलियां ने आना, रिश्तेदार ने आना, वह की कहणगे आ देसी इन्हें ब्याह करा लिया, मैं फिर की एडी गल कहती मॉडर्न बनन नू क्या है। हायो रब्बा, इन्हें समझा के तो मैं थक गई, की करा, मेरा तो जुलूस निकल जाता है, उत्तों ये कपड़े देख, कपड़े लिया नू क्या है, कहने मेरे नाल चल पी, भी तू जा ही रहे है ले ही। दस ले भाई, पग तो बन हो गई। ਭਾਜੀ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਦੱਸੋ ਭਾਈ। ਮੈਂ ਤਾਂ ਐਂ ਕਹਿੰਦੀ ਸੀ ਗਰਮੀਆਂ ਆ ਗਈਆਂ, ਆਪਾਂ ਏਸੀ ਲਵਾਉਣਾ ਸੀ। ਏਸੀ? ਹਾਂਜੀ। ਨਾ ਨਾ ਭਾਈ, ਏਸੀ ਨਹੀਂ, ਏਸੀ ਤਾਂ ਬਿੱਲ ਬਹੁਤ ਖਿੱਚਦਾਗਾ। ਤੁਹਾਨੂੰ ਨਾ ਵਹਿਮ ਆ, ਆਈ ਕਿਵੇਂ ਬਿੱਲ ਖਿੱਚ ਲੂਗਾ, ਇੱਕ ਕਮਰੇ 'ਚ ਹੀ ਲਾਉਣਾ ਏਸੀ। ਓਹੋ, ਨਾਲੇ ਏਸੀ ਤਾਂ ਕਹਿੰਦੇ 35-40 ਹਜ਼ਾਰ ਦਾ ਹੁੰਦਾਗਾ, ਇੰਨਾ ਮਹਿੰਗਾ ਮੈਂ ਕਿੱਥੋਂ ਲੈ ਲੂੰਗਾ ਏਸੀ। ਮੇਰੀ ਗੱਲ ਸੁਣੋ, ਮੇਰੇ ਤੋਂ ਨਹੀਂ ਕੱਟਿਆ ਜਾਣਾ, ਮੈਂ ਤਾਂ ਕਹਿਤਾ ਤੁਹਾਨੂੰ ਵੀ ਬਾਅਦ 'ਚ ਲਾਉਣ ਲੱਗੇ ਔਖਾ ਹੋ ਜੂ। ਦੇਖ ਭਾਈ, ਇੱਕ ਤਾਂ ਬਿੱਲ ਬਹੁਤ ਆਉਂਦਾ ਗਾ, ਇੱਕ ਕਹਿੰਦੇ ਏਸੀ ਹੱਡ ਗੋਡੇ ਜੋੜਦਾ, ਬਿਮਾਰੀਆਂ ਦਾ ਘਰ ਹੈ। ਤੁਹਾਨੂੰ ਕਿਹਨੇ ਕਹਿਤਾ ਹੱਡ ਗੋਡੇ ਜੋੜਦਾ, ਮੈਨੂੰ ਤਾਂ ਸੁਣਿਆ ਨਹੀਂ ਕਿਤੋਂ। ਮੇਰੀ ਗੱਲ ਸੁਣੋ, ਸਾਡੇ ਘਰੇ ਵੀ 2 AC ਲੱਗੇ ਹੋਏ ਸੀ, ਕੋਈ ਬਿੱਲ ਨਹੀਂ ਆਉਂਦਾ ਸੀ ਇੰਨਾ, ਹੁਣ ਤਾਂ ਵਹਿਮ ਆ। ਆ ਸਰਪੰਚਾਂ ਦਾ ਲੱਗਿਆ ਹੋਇਆ, 15,000 ਰੁਪਏ ਬਿੱਲ ਆਉਂਦਾ ਇਹਨਾਂ ਦਾ। ਓਹੋ, ਉਹ ਗਲਤ ਯੂਜ਼ ਕਰਦੇ ਹੋਣੇ, ਤਾਂ ਆਉਂਦਾ ਹੋਣਾ 15,000। ਮੇਰੀ ਗੱਲ ਸੁਣੋ, ਮੈਂ ਤਾਂ ਏਸੀ ਤੋਂ ਬਿਨਾਂ ਨਹੀਂ ਕੱਟ ਸਕਦੀ, ਤੁਸੀਂ ਪਲੀਜ਼ ਏਸੀ ਲਵਾ ਦਿਓ। ਸਰ ਕੋਈ ਨਹੀਂ, ਮੈਂ ਕਰਦਾ ਜ਼ਰੂਰ ਆਪਣਾ ਗੱਲ, ਹੈ ਠੀਕ ਆ, ਕਰ ਲਿਓ ਪੱਕਾ। ਮੈਂ ਤਾਂ ਹੀ ਪਹਿਲਾਂ ਕਹਿਤਾ ਤੁਹਾਨੂੰ। ਮੰਮੀ ਆ ਗਿਆ ਪੁੱਤ? ਹਾਂ ਮੈਂ ਤਾਂ ਆ ਗਿਆ ਹਾਂ ਨਾ, ਸੁੱਕ ਗਈ ਮੈਨੂੰ ਲੱਗਦਾ ਹੁਣ ਤਾਂ। ਕੋਈ ਨਾ ਪੁੱਤ, ਹਜੇ 2 ਦਿਨ ਹੋਰ ਧੁੱਪ ਲੱਗ ਜਾਵੇ। ਇਹਨੂੰ ਕਰ ਦਿੰਦੇ ਅੰਦਰ ਵਿਹੜੇ 'ਚ ਪਈ ਆ। ਉਹ ਕੋਈ ਨਾ, ਹਜੇ ਪਈ ਰਹਿਣ ਦੇ 2 ਦਿਨ। ਹਾਂ ਨਾ, ਮੈਂ ਸਬਜ਼ੀ ਲਿਆਇਆ। ਅੱਛਾ, ਬਹਿ ਜਾ ਪੁੱਤ। ਹੋਰ ਸੁਣਾ? ਬਸ ਠੀਕ ਹੈ ਪੁੱਤ, ਪਾਣੀ ਲਿਆਵਾਂ ਤੇਰੇ ਵਾਸਤੇ? ਹਾਂ ਪਾਣੀ ਦੀ ਪਿਆਸ ਲੱਗੀ ਆ, ਮੈਨੂੰ ਦੇ ਦਿਓ ਪਾਣੀ, ਮੈਂ ਲਿਆਉਣੀ ਆ। ਬਸ ਆ ਮੇਰਾ ਥੋੜ੍ਹਾ ਜਿਹਾ ਰਹਿ ਗਿਆ, ਮੈਂ ਛਿੱਲ ਦਾਂ ਲਾਸਣ। ਰਾਣੋ ਕੀ ਕਰਦੀ ਆ? ਉਹ ਬਸ ਅੰਦਰ ਬੈਠੀ ਹੋਣੀ, ਤੈਨੂੰ ਪਤਾ ਤਾਂ ਹੈਗਾ ਹੁਣ ਉਹਦਾ। ਮੰਮੀ ਬਣਾਉਣਾ ਕੀ ਅੱਜ? ਅੱਜ ਪੁੱਤ ਆਲੂ ਮਟਰ ਬਣਾਉਣੇ ਆ, ਖਾ ਲੇਗਾ? ਹਾਂ ਖਾਣੇ ਆ, ਆਲੂ ਮਟਰ ਕਿਹੜਾ ਮਾਰੇ ਆ। ਮੇਰੇ ਘਰੇ 2 AC ਲੱਗੇ ਹੋਏ ਨੇ, ਮੈਥੋਂ AC ਤੋਂ ਬਗੈਰ ਗਰਮੀ ਨੀ ਘਟੀ ਜਾਣੀ। ਲੈ ਦੱਸ, ਹੈ ਦੇਖ ਲੈ, ਗੱਲਾਂ ਸੁਣਦਾ ਤੂੰ। ਵੀਰੇ ਆਹ ਗੱਲ ਤੈਨੂੰ ਕਹੀ ਆ? ਮੈਨੂੰ ਕਹੀ ਹੈਗੀ, ਮੈਨੂੰ ਮੈਂ ਵੀ ਹੈਰਾਨ ਜਿਹਾ ਹੋ ਗਿਆ, ਮੈਂ ਕਿਹਾ ਵੀ ਮੈਨੂੰ ਕਾਹਦੇ ਕਹਿ ਰਹੀ ਹੈ, ਫਿਰ ਮੈਂ ਸੋਚਿਆ ਚੱਲ ਮੈਨੂੰ ਵੀਰਾ ਕਹਿੰਦੀ ਹੈਗੀ, ਚੱਲ ਭਾਈ ਨੇ ਥੋੜ੍ਹਾ ਕਹਿਤਾ ਮੈਨੂੰ। ਚੱਲ ਉਹ ਤਾਂ ਗੱਲ ਵੀ ਤਾਂ ਇਹ ਗੱਲ ਕਹਿ ਹੀ ਸਕਦੀ ਆ। ਚੱਲ ਉਹ ਤਾਂ ਗੱਲ ਤੇਰੀ ਠੀਕ ਹੈ ਗੁਰਿੰਦਰ, ਤੈਨੂੰ ਕਹਿਤਾ ਕੋਈ ਗੱਲ ਨਹੀਂ, ਜੇਠ ਵੀ ਭਾਈਆਂ ਵਰਗੇ ਹੁੰਦੇ ਨੇ, ਪਰ ਪੁੱਤ ਤੂੰ ਐਂ ਤਾਂ ਕੰਮ ਦਾ ਦੇਖ ਉਹਦੇ, ਮੈਨੂੰ ਗਰਮੀ ਲੱਗਦੀ ਆ, ਮੈਂ AC ਤੋਂ ਬਿਨਾਂ ਨਹੀਂ ਰਹਿੰਦੀ, ਅਸੀਂ ਨਹੀਂ ਛੋਟੇ ਪੱਖਿਆਂ 'ਚ ਸਾਰਦੇ। ਹੋਰ ਸੁਣ ਲੈ ਤੂੰ, ਕਦੇ ਮੈਂ ਕੰਚ ਦੇ ਗਲਾਸ 'ਚ ਪਾਣੀ ਪੀਊਂਗੀ, ਕਦੇ ਮੈਂ ਕੰਚ ਦੇ ਕੱਪ 'ਚ ਚਾਹ ਪੀਊਂਗੀ, ਸਾਰੀਆਂ ਗੱਲਾਂ 'ਚ ਨੰਗੋਚਾ ਕਰਦੀ ਹੈ, ਮੈਂ ਤਾਂ ਉਹਦੇ ਮੂਹਰੇ ਮੂਹਰੇ ਫਿਰੀ ਜਾਂਦਾ ਵੀ ਚੱਲ ਇਹ ਗੁੱਸੇ ਨਾ ਹੋਵੇ, ਠੀਕ ਰਹੇ। ਪੁੱਤ ਮੈਨੂੰ ਨਹੀਂ ਲੱਗਦਾ ਉਹ ਆਪਣੇ 'ਚ ਭਿੱਜ ਜੂਗੀ, ਉਹਦੀਆਂ ਤਾਂ ਗੱਲਾਂ ਹੀ ਹੋਰ ਨੇ। ਉਹ ਚੱਲ ਮੰਮੀ ਮੇਰੀ ਸੁਣੋ ਗੱਲ, ਮੈਨੂੰ ਵੀ ਲੱਗਦਾ ਸੀ ਪਹਿਲਾਂ ਵੀ ਚੱਲ ਕੋਈ ਨਹੀਂ, ਨਿਆਣੀ ਹੈ ਹੈ ਨਾ, ਇੱਕਦਮ ਐਡਜਸਟ ਕਰਨਾ ਔਖਾ ਹੋ ਜਾਂਦਾ, ਪਰ ਹੁਣ ਤਾਂ 2 ਮਹੀਨੇ ਹੋ ਗਏ ਜੇ ਗਰੁੱਪ। ਉਹ ਤਾਂ ਕੋਈ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗੇ। ਉਹ ਮੇਰੀ ਗੱਲ ਸੁਣੋ, AC ਛੱਡੋ, ਇੱਥੇ ਬੜਾ ਕੂਲਰ ਲਾ ਲਾਂਗੇ, ਮੰਜੇ ਡਾ ਕੇ ਇੱਕੋ ਸਾਰ ਪੈ ਜਾਇਆ ਕਰਾਂਗੇ, ਬਥੇਰਾ ਠੰਡਾ ਕਰ ਦਿਆ ਕਰਨਾ ਉਹਨੇ। ਪੁੱਤ ਹੁਣ ਤੱਕ ਆਪਣੇ ਫਰਾਟਾ ਪੱਖਾ ਨਹੀਂ ਤੀ ਚੱਲਦਾ, ਕਿੰਨੀ ਹਵਾ ਦਿੰਦਾ ਉਹ। ਉਹ ਆਪਾਂ ਨੂੰ ਵੀ ਤਾਂ 75 ਦੇ ਕੇ ਪੈਰ ਪਸਾਰਨੇ ਪੈਣੇ ਆ, ਕਰਜ਼ਾ ਚੱਕ ਕੇ ਕਿਤੇ AC ਕਿਤੇ ਸੌਖਾ ਆ ਜਾਂਦਾ, 40,000 ਦਾ AC ਆ ਨਵਾਂ। ਦੱਸ ਇਹਨੂੰ ਤਾਂ ਬਹੁ ਨੂੰ ਜਮਾਂ ਪਤਾ ਹੀ ਨਹੀਂ ਹੈਗਾ ਵੀ ਘਰ ਕਿਵੇਂ ਚਲਾਈਂਦੇ ਨੇ। 40,000 ਕਿੱਥੋਂ ਆਊਗਾ, ਸਾਡੀ ਕਬੀਲਦਾਰੀ ਦਾ ਸਾਨੂੰ ਪਤਾ। ਦੱਸ ਚੱਲ ਮੈਂ ਸੋਚਦਾ ਤੇ ਵੀ ਚੱਲ ਹੁਣ ਕਿਆ ਕਰੀਏ, ਹੁਣ ਜੇ ਤਾਂ AC ਨੂੰ ਨਾ ਕਰਾਂਗੇ ਤਾਂ ਘਰ 'ਚ ਐਵੇਂ ਖਾਮ ਖਾ ਗੱਲਾਂ ਹੋਰ ਹੋਣਗੀਆਂ, ਜੇ ਹਾਂ ਕਰਾਂਗੇ ਫਿਰ ਸਾਡਾ ਬਿੱਲ ਬੁੱਲ ਬਹੁਤ ਆਇਆ ਕਰਨਾ। ਪੁੱਤ ਜਿੱਦਣ ਦੀ ਉਹ ਆਈ ਹੈ
ਆਪਾਂ ਤਾਂ ਉਹਨੂੰ ਲਾਡ ਪਿਆਰ ਕਰਦੀ ਥੱਕ ਗਏ, ਪਰ ਉਹ ਯਾਰ ਹੁਣ ਸਮਝਣ ਦੀ ਕੋਸ਼ਿਸ਼ ਨਹੀਂ ਕਰਦੀ ਕੀ ਕਰੇ ਬੰਦਾ। ਤੁਸੀਂ ਵੀ ਬਸ ਐਵੇਂ ਬਸ ਮਾੜਾ ਮੋਟਾ ਟਾਈਮ ਦੇ ਦਿੰਦੇ, ਕੋਈ ਗੱਲਬਾਤ ਸਾਨੂੰ ਪਤਾ ਲੱਗ ਜਾਂਦਾ, ਅਸੀਂ ਇੱਕ ਦੂਜੇ ਨੂੰ ਸਮਝ ਲੈਂਦੇ, ਝੱਟ ਪੱਟੇ ਤੁਸੀਂ ਵਿਆਹ ਕਰਤਾ। ਜਗਰੂਪ ਬਾਜਵਾ ਸਾਹਿਬ ਨਾਲ ਮੇਰਾ ਬਹੁਤ ਜ਼ਿਆਦਾ ਲਿਹਾਜ਼ ਹੈ, ਮੈਨੂੰ ਪਤਾ ਉਹ ਬੰਦਾ ਮੇਰੇ ਕਿੱਥੇ ਕਿੱਥੇ ਕੰਮ ਆਇਆ ਹੋਇਆ। ਬੰਦੇ ਤਾਂ ਪੁੱਤ ਚੰਗੇ ਨੇ ਬਥੇਰੇ। ਬਾਜਵਾ ਸਾਹਿਬ ਦਾ ਹੁਣ ਆਪਣੇ ਘਰ ਦਾ ਵੀ ਤਾਂ ਲੈਵਲ ਪਤਾ ਹੋਣਾ ਚਾਹੀਦਾ। ਇਹ ਵੀ ਨਿਆਣੀ ਆ, ਕੁਛ ਨਿਆਣੀ ਆ, ਜ਼ਿਆਦਾ ਸਮਝਦੀ ਨਹੀਂ ਗੱਲ ਨੂੰ, ਸਮਝ ਜਾਵੇ ਖਬਰ ਹੌਲੀ ਹੌਲੀ ਪੈ ਜਾਵੇ ਫਰਕ। ਚੱਲ ਏਸੀ ਵਾਲੀ ਗੱਲ ਆ ਨਾ, ਇਹ ਤਾਂ ਮੈਂ ਕਰਦਾ ਉਹਦੇ ਨਾਲ ਜਾ ਕੇ। ਚੱਲ ਤੂੰ ਗੱਲ ਸੁਣ, ਤੂੰ ਲੜੀ ਨਾ ਹੁਣ, ਤੂੰ ਲੜੇਗਾ ਤਾਂ ਉਹ ਸੋਚੂਗੀ ਵੀ ਵੀਰ ਜੀ ਨੇ ਗਲਤ ਤਰੀਕੇ ਨਾਲ ਕਹਿਤਾ। ਹਾਂ ਕਹੋਗੇ ਪਤਾ ਨਹੀਂ ਉਹਨੇ ਸਿਖਾਤਾ। ਮੈਂ ਆਪਣੇ ਪਿਆਰ ਨਾਲ ਗੱਲ ਕਰਦਾ, ਤੁਸੀਂ ਤੂੰ ਪਿਆਰ ਨਾਲ ਗੱਲ ਕਰੀ, ਤੂੰ ਉਹਨੂੰ ਇਹ ਕਹੀ ਸੁਣ ਲੈ ਗੱਲ, ਕਹਿੰਦੇ ਆਪਾਂ ਏਸੀ ਨਾਲੋਂ ਵੱਡਾ ਕੂਲਰ ਲੈ ਲੈਂਦੇ ਹਾਂਗੇ, ਠੀਕ ਹੈ, ਭਾਵੇਂ ਤੁਸੀਂ ਆਪਣੇ ਕਮਰੇ ਚ ਲਾ ਲਿਓ। ਗੁੱਸਾ ਨਹੀਂ ਕਰਦੇ ਹੁੰਦੇ ਪੁੱਤ, ਪਿਆਰ ਨਾਲ ਸਮਝਾਏ। ਹਾਂ ਪਰ ਗੁਰਿੰਦਰ ਪੁੱਤ ਮੈਨੂੰ ਤਾਂ ਫਿਕਰ ਬਹੁਤ ਹੋਇਆ ਪਿਆ, ਦੱਸ ਸ਼ਹਿਰ ਦੀ ਬਹੂ ਦਾ ਪਿੰਡ 'ਚ ਆ ਕੇ ਹਾਲ ਹੋ ਗਿਆ, ਇੱਕ ਜਗ੍ਹਾ ਖਬਰ ਆਪ ਵੀ ਸੱਚੀ ਹੋਵੇ ਯਾਰ, ਉਹਨੇ ਦੇਖਿਆ ਹੀ ਨਹੀਂ ਇਹੋ ਜਿਹਾ ਮਾਹੌਲ, ਆਪਾਂ ਵੀ ਕੀ ਕਰੀਏ, ਆਪਾਂ ਤਾਂ ਬਥੇਰਾ ਲਾਡ ਪਿਆਰ ਨਾਲ ਰੱਖਦੇ ਹਾਂ ਉਹਨੂੰ। ਮੰਮੀ ਲੋਕ ਵੀ ਨਾ ਹੋਰ ਤਰ੍ਹਾਂ ਦੀਆਂ ਗੱਲਾਂ ਕਰਨ ਲੱਗ ਗਏ ਹੁਣ ਤਾਂ, ਲੋਕਾਂ ਦਾ ਕਿਹੜਾ ਮੂੰਹ ਖੜ ਲਾਂਗੇ ਪੁੱਤ, ਲੋਕਾਂ ਨੂੰ ਆਪਾਂ ਕਿਹੜਾ ਰੋਕ ਸਕਦੇ ਹਾਂ। ਮੰਮੀ ਹਾਂ ਪੁੱਤ, ਆਪਾਂ ਜੇ ਲੋਕਾਂ ਦੀ ਪਰਵਾਹ ਨਾ ਕਰੀਏ, ਆਪਾਂ ਕੰਮ ਕਰੀਏ ਇੱਕ। ਕੀ ਕਹਿਣਾ ਦੱਸ। ਮੈਂ ਤਾਂ ਇਹ ਕਹਿੰਦਾ ਸੀ ਵੀ ਜੇ ਜਗਰੂਪ ਅਤੇ ਰਾਣੋ ਨੂੰ ਕਿਤੇ ਆਪਾਂ ਬਾਹਰ ਘੁੰਮਣ ਫਿਰਨ ਨੂੰ ਭੇਜ ਦਈਏ, ਥੋੜ੍ਹਾ ਜਿਹਾ ਇੱਕ ਦੋ ਨੂੰ ਸਮਝ ਲੈਣਗੇ। ਪੁੱਤ ਆਪਣਾ ਖਰਚ ਤਾਂ ਪਹਿਲਾਂ ਹੀ ਇੰਨਾ ਹੋਇਆ ਪਿਆ, ਬਾਕੀ ਤੂੰ ਸੋਚ ਲੈ। ਕੋਈ ਨਹੀਂ ਮੰਮੀ, ਖਰਚੇ 'ਚ ਖਰਚ ਤਾਂ ਹੁੰਦਾ ਰਹੂ, ਕੁਛ ਨਹੀਂ ਹੁੰਦਾ ਹੈਗਾ, ਆਪਾਂ ਨੂੰ ਜਵਾਕਾਂ ਦੀ ਖੁਸ਼ੀ ਚਾਹੀਦੀ ਹੈਗੀ। ਉਹ ਤਾਂ ਗੱਲ ਠੀਕ ਹੈ ਤੇਰੀ, ਆਪਾਂ ਕਿਹੜਾ ਪਿਆਰ ਨਹੀਂ ਕਰਦੇ, ਆਪਾਂ ਤਾਂ ਬਥੇਰਾ ਦੋਹਾਂ ਨੂੰ ਪਿਆਰ ਕਰਦੇ ਹਾਂ ਵੀ ਇਹ ਖੁਸ਼ ਹੀ ਰਹਿਣ। ਤੂੰ ਤਾਂ ਦੇਖ ਲੈ, ਤੂੰ ਮਨ ਦੀ ਸਲਾਹ ਕਰਕੇ ਤੁਸੀਂ ਐਂ ਕਰੋ, ਥੋੜ੍ਹਾ ਜਿਹਾ ਖਰਚਾ ਆਉਣਾ, ਆਪਾਂ ਦੋਵਾਂ ਨੂੰ ਕਿਤੇ ਬਾਹਰ ਘੁੰਮਣ ਫਿਰਨ ਭੇਜ ਦਿੰਦੇ ਹਾਂ। ਚੱਲ ਪੁੱਤ ਜੇ ਤੂੰ ਕਹੇ ਨਾ ਫਿਰ ਮੈਂ ਕਾਹਨੂੰ ਮਨਾ ਕਰੂੰਗੀ, ਦੇਖ ਲੈ ਖਬਰ ਇਹਨਾਂ ਦਾ ਮਨ ਬਲ ਦੇ ਦਿਨ ਜੇ। ਰਾਣੋ ਕੀ ਕਰਦੀ ਆਂ? ਆ ਬਦਾਮ ਖਾਉਂਦੀ ਸੀ। ਬਦਾਮ ਤਾਂ ਚੱਲ ਖਾ ਲਾ ਤੂੰ, ਮੈਂ ਤੇਰੇ ਨਾਲ ਗੱਲ ਕਰਨੀ ਸੀ। ਦੱਸੋ। ਬੜੇ ਵੀਰ ਨੂੰ ਤੇ ਏਸੀ ਨੂੰ ਕਿਹਾ ਸੀ? ਹਾਂ ਕਿਹਾ ਸੀ, ਤੁਸੀਂ ਤਾਂ ਮੇਰੀ ਗੱਲ ਮੰਨਦੇ ਨਹੀਂ। ਨਹੀਂ ਤਾਂ ਮੈਨੂੰ ਨਹੀਂ ਕਹਿ ਸਕਦੀ? ਮੇਰੀ ਗੱਲ ਸੁਣੋ, ਮੈਂ ਹੁਣੀ ਕੀ ਕਹਿ ਕੇ ਹਟੀ ਹਾਂ ਵੀ ਤੁਸੀਂ ਤਾਂ ਮੇਰੀ ਗੱਲ ਮੰਨਦੇ ਨਹੀਂ। ਉਹਨਾਂ ਨੇ ਜ਼ਿਆਦਾ ਮੰਨ ਲੈਣੀ ਆ ਤੇਰੀ। ਮੇਰੀ ਗੱਲ ਸੁਣੋ, ਹੁਣ ਜ਼ਿਆਦਾ ਟਾਈਮ ਤੁਹਾਨੂੰ ਕੱਪੜੇ ਲਿਆ ਉਹਨੂੰ ਕਿਹਾ ਸੀ, ਲੈ ਕੇ ਆਈ ਕੁਛ, ਉਹ ਵੀ ਖਾਲੀ ਹੱਥ ਆ ਗਏ ਤੁਸੀਂ। ਏਸੀ ਨੂੰ ਜੇ ਮੈਂ ਕਹਿ ਵੀ ਦਿੱਤਾ ਫਿਰ ਕੀ ਹੋ ਗਿਆ? ਓਏ ਮੇਰਾ ਹੱਕ ਆ, ਮੈਨੂੰ ਕਹਿ ਸਕਦੀ ਆ ਤੂੰ? ਮੈਂ ਤਾਂ ਕਹਿਤਾ, ਪਲੀਜ਼ ਮੇਰੇ ਨਾਲ ਲੜੋ ਨਾ। ਦੇਖ ਲੜਾਈ ਤੂੰ ਪਾ ਰਹੀ ਆ ਰਾਣੋ ਘਰ ਦੇ ਵਿੱਚ, ਤੈਨੂੰ ਵੀ ਪਤਾ ਵੀ ਜੇ ਏਸੀ ਹੈ ਨਹੀਂ ਗਾ ਤਾਂ ਤੂੰ ਮੈਨੂੰ ਕਹਿ, ਨਾ ਕਿ ਤੂੰ ਉਹਨਾਂ ਨੂੰ ਕਹੇਂਗੀ। ਲੜਾਈ ਕਿਹੜੀ ਲੜਾਈ? ਮੈਂ ਕੀ ਕਹਿਤਾ? ਇੱਕ ਏਸੀ ਨੂੰ ਕਿਹਾ ਫਿਰ ਕੀ ਹੋ ਗਿਆ? ਹੈ ਵੀ ਮੈਨੂੰ ਕਹਿ ਰਹਾ ਤੂੰ, ਉਹਨਾਂ ਨੂੰ ਹੋੜੀ ਕਹਿਣਾ ਮੈਂ? ਕਿਉਂ, ਤੁਹਾਨੂੰ ਕੀ ਕਹਿਆ? ਤੂੰ ਕੀ ਹੋ ਗਿਆ, ਕਾਹਤੋਂ ਲੜੀ ਜਾਂਦੇ ਹੋ? ਉਹ ਮੰਮੀ ਕੁਛ ਨਹੀਂ, ਮੈਂ ਤਾਂ ਏਸੀ ਵਾਰੀ ਗੱਲ ਕਰਦਾ ਸੀਗਾ। ਵੀ ਤੁਸੀਂ ਐਂ ਲੜ ਰਹੇ ਹੋ, ਤੁਹਾਡੀ ਆਵਾਜ਼ ਹੋ ਜਾ ਰਹੀ ਹੈ, ਸਾਰੇ ਸੁਣਦੇ ਨੇ। ਕੀ ਗੱਲ, ਲਾਤੀ ਅੱਗ, ਖੁਸ਼ ਹੋ ਤੁਸੀਂ? ਮੈਂ ਭਾਈ ਕਾਹਦੀ ਅੱਗ ਲਾ ਦੀ? ਹੁਣ ਤੂੰ ਏਸੀ ਨੂੰ ਮੈਨੂੰ ਕਿਹਾ, ਹੁਣ ਅਸੀਂ ਆਪਸ ਸਲਾਹ ਤਾਂ ਕਰਾਂਗੇ ਹੀ, ਇਹ ਸਾਰੇ ਬਰਾਬਰ ਦੇ ਹੱਕਦਾਰ ਨੇ, ਜਿੰਨਾ ਮੈਂ ਕਮਾਉਣਾ ਉਹਨੇ ਕਮਾਉਣੇ ਹੈਗੇ। ਸਲਾਹ ਕਰਨ ਨੂੰ ਦੱਸ ਕੀ ਹੋ ਗਿਆ? ਪੁੱਤ ਲੜਦੇ ਨਹੀਂ ਹੁੰਦੇ, ਐਂ ਨਹੀਂ ਬੋਲਦੀਆਂ ਹੁੰਦੀਆਂ ਬਹੂਆਂ। ਅੱਛਾ ਹੌਲੀ ਬੋਲ ਗੱਲ ਪਿਆਰ ਨਾਲ, ਨਾਲੇ ਗੁਰਿੰਦਰ ਨੇ ਅੱਗ ਨਹੀਂ ਲਾਈ ਹੈਗੀ ਪੁੱਤ, ਉਹਨੇ ਤਾਂ ਸਾਡੀ ਸਲਾਹ ਮੰਨੀ ਹੈ। ਅਸੀਂ ਤਾਂ ਅੱਗੇ ਵੀ ਜੇ ਕੋਈ ਘਰ 'ਚ ਚੀਜ਼ ਲੈ ਕੇ ਆਉਣੀ ਹੈ ਨਵੀਂ, ਤਿੰਨੇ ਮਾਂ ਪੁੱਤ ਸਲਾਹ ਕਰਦੇ ਹਾਂ ਬਹਿ ਕੇ, ਇੱਕ ਦੂਏ ਨੂੰ ਦੱਸਦੇ ਪੁੱਛਦੇ ਹੈ। ਐਵੇਂ ਨਾ ਗੁੱਸਾ ਕਰ ਤੂੰ ਇਹਦੀ ਗੱਲ ਦਾ। ਮੈਨੂੰ ਇਹ ਕੁਛ ਨਹੀਂ ਪਤਾ, ਮੈਂ ਤੁਹਾਨੂੰ ਏਸੀ ਬਾਰੇ ਕਿਹਾ ਤਾਂ ਤੁਹਾਨੂੰ ਗੱਲ ਕਰਨ ਨੂੰ ਕਿਹਾ ਸੀ, ਮਿੰਟ ਲਾਇਆ ਇਹਦੇ ਵਿੱਚ ਅੱਗ ਲਾਉਣ ਨੂੰ। ਮੇਰੀ ਸੁਣ ਕਰ ਰਹਿਣੋ, ਪਹਿਲੀ ਗੱਲ ਤਾਂ ਅਸੀਂ ਕੋਈ ਅੱਗ ਨਹੀਂ ਲਾਈ, ਕੋਈ ਚੁਗਲੀ ਨਹੀਂ ਕਰੀ, ਰਹੀ ਗੱਲ ਏਸੀ ਦੀ, ਭਾਈ ਏਸੀ ਆ ਜਾਊਗਾ, ਏਸੀ ਲੱਗ ਜਾਊਗਾ, ਤੂੰ ਲੜਨਾ। ਜਗਰੂਪ ਗੱਲ ਸੁਣ ਮੇਰੀ, ਏਸੀ ਲੱਗ ਜਾਊਗਾ, ਅਸੀਂ ਸਲਾਹ ਕਰੀਏ ਦੋਨਾਂ ਨੇ, ਵਿਆਹ ਤੋਂ ਬਾਅਦ ਤੁਸੀਂ ਕਿਤੇ ਘੁੰਮਣ ਫਿਰਨ ਨਹੀਂ ਗਏ, ਮੈਂ ਤੁਹਾਨੂੰ 20,000 ਰੁਪਏ ਲੈ ਕੇ ਦੇ ਦੂੰਗਾ, ਤੁਸੀਂ ਭਾਈ ਕਿਤੇ ਚੰਗੀ ਜਗ੍ਹਾ ਦੇਖ ਘੁੰਮ ਕੇ ਰਹੋ। ਦੇਖ ਲੈ, ਤੁਹਾਡਾ ਭਾਈ ਤਾਂ ਤੁਹਾਡੇ ਬਾਰੇ ਇੰਨਾ ਸੋਚਦਾ ਵੀ ਤੁਸੀਂ ਖੁਸ਼ ਰਹੋ ਦੋਏ ਜਾਣੇ, ਲੜੋ ਨਾ ਪੁੱਤ, ਕਲੇਸ਼ ਨਹੀਂ ਕਰਦੇ ਹੁੰਦੇ ਘਰ 'ਚ। ਮੇਰੀ ਗੱਲ ਸੁਣੋ, ਮੈਂ ਕਿਤੇ ਨਹੀਂ ਜਾਣਾ, ਉਹ ਵੀ ਇਹਦੇ ਨਾਲ, ਆ ਕੀ ਬਣਿਆ ਰਹਿੰਦਾ, ਕੱਪੜੇ ਵੀ ਨਹੀਂ ਇਹਦੇ ਕੋਲ ਚੱਜ ਦੇ। ਰਾਣੋ ਤੂੰ ਦੇਖ ਕੇ ਬੋਲ ਮਾੜਾ ਜਿਹਾ, ਤੈਨੂੰ ਪਤਾ ਤੂੰ ਕਿਹਨਾਂ ਸਾਹਮਣੇ ਗੱਲ ਕਰਦੀ ਆ? ਪਤਾ ਹੈ ਮੈਨੂੰ, ਇਹਨਾਂ ਸਾਹਮਣੇ ਹੀ ਗੱਲ ਕਰੀਏ, ਨਾਲ ਤਾਂ ਆਪਦਾ ਵਿਆਹ ਨਹੀਂ ਹੋਇਆ ਹੈਗਾ। ਰਾਣੋ ਜਵਾਨ ਸੰਭਾਲ ਕੇ ਗੱਲ ਕਰ ਦੂੰ, ਉਹ ਮਾੜਾ ਬੜਾ ਭਾਰੀ ਆ। ਕੋਈ ਨਾ ਪੁੱਤ, ਤੂੰ ਸਮਾਈ ਰੱਖ, ਕੋਈ ਨਾ। ਗੱਲ ਸੁਣ ਰਾਣੋ, ਵਿਆਹ ਕਰਾਉਣ ਨੂੰ ਮੈਂ ਕਰਾ ਲੈਂਦਾ ਵਿਆਹ, ਮੈਂ ਸੋਚਿਆ ਆਪਣੇ ਛੋਟੇ ਭਰਾ ਬਾਰੇ, ਠੀਕ ਹੈ, ਪਾਪਾ ਦੇ ਮਰਨ ਤੋਂ ਬਾਅਦ ਮੇਰੀ ਜ਼ਿੰਮੇਵਾਰੀ ਸੀ ਇਹ, ਮੰਮੀ ਰਹਿੰਦੇ ਸੀ ਬਿਮਾਰ, ਇਹਨੇ ਤਾਂ ਪੁੱਤ ਆਪਣਾ ਫਰਜ਼ ਨਿਭਾਇਆ ਇੱਕ ਚੰਗੇ ਭਾਈ ਹੋਣ ਦਾ। ਜੇ ਮੇਰਾ ਵਿਆਹ ਹੋਇਆ ਹੁੰਦਾ ਨਾ ਅੱਜ, ਤੂੰ 2 ਦਿਨ ਨਾ ਕੱਟ ਜਿਠਾਣੀ ਨਾਲ ਆਪਣੀ ਨਾਲ।
ਬਸ ਬਸ ਇਹ ਤਾਂ ਕਹਿਣ ਦੀਆਂ ਗੱਲਾਂ ਨੇ ਚਲ ਕੋਈ ਨਾ ਮਾ ਲਓ ਹੋਰ ਚਲ ਕੋਈ ਨਾ ਪੁੱਤ ਤੂੰ ਸਮਝਾ ਰਹੇ ਨੂੰ ਗੁੱਸਾ ਨਹੀਂ ਕਰਦੇ ਹੁੰਦੇ ਸਮਝਾ ਲੜਾਈਆਂ ਪਾ ਕੇ ਸਮਝਾ ਇਹਨੂੰ ਦੱਸ ਮੈਂ ਕੀ ਬੱਚੀ ਹਾਂ ਮੈਨੂੰ ਸਮਝ ਨਹੀਂ ਲੱਗਦੀ ਮੈਨੂੰ ਪਤਾ ਕੌਣ ਕਿੱਥੇ ਨੂੰ ਚੱਲਦਾ ਏ ਮੰਮੀ ਕਿਆ ਹੋ ਗਿਆ ਤੂੰ ਕਾਹਨੂੰ ਮੂੰਹ ਲਟਕਾ ਲਿਆ ਹੁਣ ਬੇ ਪੁੱਤ ਮੂੰਹ ਨਾ ਲਟਕਾਵਾਂ ਤਾਂ ਕੀ ਕਰਾਂ ਸੋਚਿਆ ਤਾਂ ਕੁਛ ਹੋਰ ਤੀ ਇਹਦਾ ਕੁਛ ਹੋਰ ਹੀ ਬਣ ਗਿਆ ਦੱਸ ਮੈਂ ਤਾਂ ਇੰਨੇ ਦੁੱਖਾਂ ਨਾਲ ਪੁੱਤ ਪਾਲੇ ਤੇ ਮਿਹਨਤ ਕਰ ਕਰਕੇ ਇੱਥੇ ਘਰ ਲਿਆਂਦਾ ਤੀ ਓ ਮੰਮੀ ਫਿਰ ਇਹ 'ਚ ਮੂੰਹ ਲਟਕਾਉਣ ਦੀ ਗੱਲ ਕਿਆ ਆ ਗਈ ਕੋਈ ਨਹੀਂ ਹਰੇਕ ਦੇ ਘਰ 'ਚ ਇੰਨਾ ਕਲੇਸ਼ ਤਾਂ ਹੁੰਦਾ ਹੀ ਹੈ ਕੋਈ ਨਹੀਂ ਪੁੱਤ ਉਹ ਸਮਝ ਜੂਗੀ ਹੌਲੀ ਹੌਲੀ ਪੁੱਤ ਉਹ ਸਮਝਦੀ ਨਹੀਂ ਹੈਗੀ ਉਹਨੂੰ ਤਾਂ ਆਪਾਂ ਗਲਤ ਲੱਗਦੇ ਹਾਂ ਵੀ ਪਤਾ ਨਹੀਂ ਇਹ ਮੇਰਾ ਬੁਰਾ ਭਾਲਦੇ ਨੇ ਉਹਨੂੰ ਤਾਂ ਐਂ ਸਮਝਦੀ ਆ ਚੱਲ ਕੋਈ ਨਹੀਂ ਮੰਮੀ ਕਈ ਵਾਰੀ ਕੋਈ ਗੱਲ ਮਾਹੌਲ 'ਚ ਨਹੀਂ ਸਹੀ ਲੱਗਦੀ ਹੈ ਨਾ ਉਹ ਫਿਰ ਗਲਤ ਹੋ ਜਾਂਦੀ ਹੈਗੀ ਉਹ ਤੁਸੀਂ ਕਦੇ ਮੂੰਹ ਲਟਕਾਈ ਬੈਠੇ ਹੋ ਨਾ ਹੁਣ ਤੁਹਾਨੂੰ ਕੀ ਹੋ ਗਿਆ ਉਹ ਕੁਛ ਨਹੀਂ ਹੋਇਆ ਅਸੀਂ ਤਾਂ ਵੈਸੀ ਗੱਲ ਕਰਦੇ ਸੀ ਕੀ ਗੱਲ ਕਰਦੇ ਹੋ ਤੁਸੀਂ ਗੱਲ ਐਂ ਕਰਦੇ ਸੀ ਯਾਰ ਗਲਤੀ ਮੇਰੀ ਹੈਗੀ ਤੁਹਾਡੀ ਕਿਹਦੀ ਗਲਤੀ ਆ ਉਹਨੇ ਮੈਨੂੰ ਏਸੀ ਬਾਰੇ ਕਿਹਾ ਸੀ ਮੈਂ ਚੁੱਪ ਕਰਕੇ ਏਸੀ ਲਿਆਉਂਦਾ ਮੈਂ ਨਾ ਤੇਰੇ ਕੋਲ ਗੱਲ ਕਰਦਾ ਨਾ ਤੇਰੇ ਕੋਲ ਗੱਲ ਕਰਦਾ ਕਮਾਲ ਹੋ ਗਈ ਇਹਦੇ ਵਿੱਚ ਬਾਈ ਤੇਰੀ ਥੋੜੀ ਗਲਤੀ ਹੈ ਯਾਰ ਹੋਰ ਯਾਰ ਜੇ ਮੈਂ ਗਲਤੀ ਤਾਂ ਰਾਣੋ ਦੀ ਆ ਉਹ ਚੱਲ ਠੀਕ ਹੈ ਹੁਣ ਉਹਨੂੰ ਕਹਿ ਨਾ ਸਕਦੇ ਗਲਤ ਗਲਤ ਕਹਾਂਗੇ ਫੇਰ ਗੁੱਸਾ ਕਰੂਗੀ ਗੱਲ ਹੋਰ ਦੀ ਹੋਰ ਪਾਸੇ ਲੈ ਕੇ ਜਾਊਗੀ ਉਹ ਤਾਂ ਬਹੁਤ ਗੁੱਸਾ ਕਰਦੀ ਆ ਕਹੇ ਤਾਂ ਗਲਤ ਤਾਂ ਉੱਥੇ ਗਲਤੀ ਕਹਿਣਾ ਵਾ ਉਹ ਸਿੱਧੀ ਗੱਲ ਨਹੀਂ ਪੁੱਤ ਸਮਝਦੀ ਵੀ ਅਸੀਂ ਕੀ ਕਹਿੰਦੇ ਆ ਯਾਰ ਬਾਈ ਮੈਂ ਤਾਂ ਇੱਕ ਚੀਜ਼ ਸੋਚੀ ਹੈ ਵੀ ਮੈਂ ਤਾਂ ਰੱਖਣੀ ਨਹੀਂ ਹੈਗੀ ਤੁਸੀਂ ਨਾ ਬਾਜਵਾ ਸਾਹਿਬ ਨਾਲ ਗੱਲ ਕਰਕੇ ਵੀ ਮੇਰਾ ਨਵੇੜਾ ਕਰ ਦਿਓ ਐ ਨਹੀਂ ਕਹਿੰਦੇ ਹੁੰਦੇ ਪੁੱਤ ਤੂੰ ਝੱਲਾ ਹੋ ਗਿਆ ਜਗਰੂਪ ਯਾਰ ਜੇ ਤੇਰਾ ਅਸੀਂ ਨਵੇੜਾ ਕਰਾਵਾਂਗੇ ਲੋਕ ਕੀ ਕਹਿਣਗੇ ਦੱਸ ਪੁੱਤ ਆਪਾਂ ਲੋਕ ਗੱਲਾਂ ਕਰਦੇ ਫਿਰਨਗੇ ਆਪਾਂ ਕਿਹਦਾ ਕਿਹਦਾ ਮੂੰਹ ਫੜ ਲਾਂਗੇ ਇਹ ਮੰਮੀ ਲੋਕਾਂ ਦਾ ਕੀ ਆ ਲੋਕਾਂ ਨੂੰ ਇਹ ਥੋੜੀ ਪਤਾ ਵੀ ਇਹਨਾਂ ਦੇ ਘਰੇ ਕੀ ਅੱਗ ਲੱਗੀ ਹੋਈ ਆ ਮੇਰੀ ਸੁਣ ਗੱਲ ਸਿਆਣਾ ਬਣ ਲੋਕਾਂ ਨੇ ਪਤਾ ਕੀ ਕਹਿਣਾ ਆਹੋ ਪਹਿਲਾਂ ਗੁਰਿੰਦਰ ਦਾ ਵਿਆਹ ਨਹੀਂ ਹੋਇਆ ਹੁਣ ਜਗਰੂਪ ਦਾ ਹੋਇਆ ਉਹ ਛੱਡ ਕੇ ਲਾਂਗੀ ਕਾਣ ਹੋਣੀ ਨਾ ਚ ਕੋਈ ਲੋਕਾਂ ਨੂੰ ਤਾਂ ਟਾਈਮ ਮਿਲ ਜੂਗਾ ਪੁੱਤ ਇਹ ਮੰਮੀ ਕੀ ਆ ਟਾਈਮ ਮਿਲ ਜੂਗਾ ਕੁਝ ਕਿਧਰੇ ਨਹੀਂ ਕੁਛ ਹੁੰਦਾ ਹੈਗਾ ਹੋਰ ਬਥੇਰੀਆਂ ਨੇ ਛੱਡੀਆਂ ਛੜਾਈਆਂ ਕੋਈ ਨਹੀਂ ਕੋਈ ਮਾੜਾ ਮੋਟਾ ਕੋਈ ਘਰ ਸਾਂਭਣ ਵਾਲੀ ਤਾਂ ਆਊਗੀ ਕੋਈ ਗਰੀਬ ਕਰਦੀ ਕਾਹਨੂੰ ਭਾਖਿਆ ਕਰਦਾ ਤੂੰ ਮਾੜੀ ਮਾੜੀ ਭਾਖਿਆ ਨਾ ਕੱਢ ਕੋਈ ਗੁੱਡਾ ਗੁੱਡੀ ਦਾ ਖੇਲ ਨਹੀਂ ਹੈ ਜਦ ਮਰਜ਼ੀ ਜੋੜ ਦੋ ਜਦ ਮਰਜ਼ੀ ਤੋੜ ਦੋ ਸੋਚ ਸਮਝ ਕੇ ਬੋਲ ਉਮਰਾਂ ਦੇ ਰਿਸ਼ਤੇ ਹੁੰਦੇ ਆ ਇਹ ਉਹ ਫਿਰ ਮੈਂ ਤਾਂ ਯਾ ਬਾਈ ਤੰਗ ਆਇਆ ਪਿਆ ਗੱਲ ਸੁਣ ਮੇਰੀ ਮੈਂ ਤੁਹਾਨੂੰ ਇੱਕ ਸਲਾਹ ਦਿੰਦਾ ਆਪਾਂ ਇੱਦਾਂ ਕਰਦੇ ਹਾਂ ਆਪਾਂ ਬਾਜਵਾ ਸਾਹਿਬ ਨੂੰ ਬੁਲਾਉਂਦੇ ਹਾਂ ਥੋੜ੍ਹੇ ਦਿਨ ਵਾਸਤੇ ਇਹਨੂੰ ਪੇਕੇ ਤੋੜ ਦਿੰਦੇ ਹਾਂ ਹਾਂ ਠੀਕ ਹੈ ਮਨ ਕੁਛ ਹੋਰ ਹੋ ਜੂਗਾ ਮਨ ਕੁਛ ਹੋਰ ਹੋ ਜੂਗਾ ਨਾਲੇ ਬਾਜਵਾ ਸਾਹਿਬ ਸਮਝਾ ਦੇਣਗੇ ਹਾਂ ਠੀਕ ਹੈ ਉਸ ਤੋਂ ਬਾਅਦ ਫਿਰ ਆਪਾਂ ਥੋੜ੍ਹਾ ਜਿਹਾ ਇਸ ਤਰੀਕੇ ਨਾਲ ਚੱਲਾਂਗੇ ਥੋੜ੍ਹਾ ਜਿਹਾ ਆਪਾਂ ਆਪਣੇ ਤਰੀਕੇ ਨਾਲ ਚੱਲਾਂਗੇ ਕੋਈ ਨਹੀਂ ਯਾਰ ਏਸੀ ਆ ਲੱਗ ਜੂਗਾ ਏਸੀ ਕੋਈ ਗੱਡੀ ਗੱਲ ਯਾਰ ਜਿੱਦਾਂ ਵੀ ਕਰਕੇ ਤੁਸੀਂ ਇਹਨੂੰ ਭਾਵਾਂ ਪੇਕੇ ਭੇਜੋ ਜਿੱਥੇ ਮਰਜ਼ੀ ਭੇਜੋ ਪਰ ਮੇਰੇ ਤੋਂ ਖੜਾ ਛਡਾ ਦਿਓ ਕਦੇ ਤਾਂ ਉਹ ਕਹਿੰਦੀ ਹੈ ਤੇਰੇ ਤੋਂ ਮੁਸ਼ਕ ਮਾਰਦੀ ਆ ਕਦੇ ਉਹ ਕਹਿ ਦਿੰਦੀ ਆ ਤੂੰ ਨਹਾਉਂਦਾ ਨਹੀਂ ਕਦੇ ਕਹਿੰਦੀ ਆ ਡੱਬੀਆਂ ਵਾਲਾ ਭਰਨਾ ਨਹੀਂ ਬੰਨਣਾ ਹੈਗਾ ਕਦੇ ਕੁਛ ਵੀ ਮੈਂ ਤਾਂ ਅੱਕਿਆ ਫਿਰਦਾ ਨਹੀਂ ਮੈਂ ਕੁਛ ਖਾ ਕੇ ਮਰ ਜਾਣਾ ਯਾਰ ਜਗਰੂਪ ਕਿਉਂ ਦਿਮਾਗ ਖਰਾਬ ਕਰਦਾ ਤੂੰ ਕਿੱਡੀ ਕੀ ਮੁਸ਼ਕਲ ਹੋ ਗਈ ਇਹ ਕੋਈ ਵੱਡੀ ਗੱਲ ਨਹੀਂ ਹੈਗੀ ਬਾਜਵਾ ਸਾਹਿਬ ਨਾਲ ਗੱਲ ਕਰਕੇ ਆਪਾਂ ਸਾਰਾ ਕੁਝ ਸੈਟਲ ਕਰ ਲਾਂਗੇ ਸਾਰੀਆਂ ਗੱਲਾਂ ਦੇ ਹੱਲ ਹੈਗੇ ਨੇ ਪੁੱਤ ਤੂੰ ਐਵੇਂ ਨਾ ਦਿਲ ਸਿੱਟ ਬਾਬਾ ਜੀ ਕਰ ਦੋ ਯਾਰ ਮੈਂ ਤਾਂ ਦੁਖੀ ਆ ਬਸ ਬਹੁਤ ਤਾਂ ਤੂੰ ਫਿਕਰ ਨਾ ਕਰ ਠੀਕ ਹੈ ਚਲ ਤੂੰ ਇਹਨੂੰ ਸਮਝਾ ਮਾੜਾ ਮੋਟਾ ਕਿਤੇ ਕੁਛ ਐਵੇਂ ਨਾ ਹੋਰ ਕਰ ਲਵੇ ਉਹ ਤਾਂ ਹੈਗੀ ਨਿਆਣੀ ਜਿਹੀ ਜੀ ਹੈਗੀ ਨਾ ਤਾਂ ਉਹ ਕੁਛ ਕਰੇ ਨਾ ਜਗਰੂਪ ਕੁਛ ਕਰੇ ਮੈਂ ਸਭ ਤੋਂ ਪਹਿਲਾਂ ਬਾਜਵਾ ਸਾਹਿਬ ਨੂੰ ਮਿਲਦਾ ਜਾ ਕੇ ਠੀਕ ਹੈ ਹਾਂ ਠੀਕ ਹੈ ਮੰਮੀ ਠੀਕ ਹੈ ਕਿਵੇਂ ਲੜਨ ਆ ਗਏ ਕੀ ਗੱਲ ਹੋਈ ਸੀ ਏਸੀ ਫਿਰ ਕੀ ਹੋ ਗਿਆ ਹੈ ਐਡਾ ਕਿੰਨਾ ਕੁ ਮਹਿੰਗਾ ਸੀ ਹੈ ਨਹੀਂ ਮੈਨੂੰ ਜੀਣ ਦੇਣਾ ਇਹਨਾਂ ਨੇ ਇੰਨੀ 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 ਗੱਲ ਮੈਨੂੰ ਕਹਿਣੀ ਪੈਂਦੀ ਆ ਵੀ ਆਹ ਲਿਆ ਦਿਓ ਉਹ ਲਿਆ ਦਿਓ ਉਹ ਲਿਆ ਦਿਓ ਪੁੱਤ ਸੁਣਾਉਣਗੇ ਲਿਆ ਕੇ ਹੈ ਮੈਂ ਕਿਵੇਂ ਕੱਟੂੰਗੀ ਇਹਨਾਂ ਨਾਲ ਮੈਨੂੰ ਤਾਂ ਸਮਝ ਨਹੀਂ ਲੱਗਦੀ ਪਾਪਾ ਨੂੰ ਫੋਨ ਕਰਨਾ ਹੀ ਪੈਣਾ ਮੈਂ ਤਾਂ ਚੁੱਪ ਸੀ ਹੋਰ ਨਹੀਂ ਮੇਰੇ ਤੋਂ ਬਰਦਾਸ਼ਤ ਹੁੰਦਾ ਹੈਗਾ ਸਤਿ ਸ਼੍ਰੀ ਅਕਾਲ ਪਾਪਾ ਜੀ ਪੁੱਛੋ ਹੀ ਨਾ ਬਾਪਾ ਜੀ ਕੀ ਹਾਲ ਹੋ ਗਿਆ ਮੇਰਾ ਮੇਰੇ ਤੋਂ ਨਹੀਂ ਕੱਟਿਆ ਜਾਂਦਾ ਹੈਗਾ ਇਹਨਾਂ ਨਾਲ ਇੰਨੀ ਇੰਨੀ ਗੱਲ ਸੁਣਾਉਂਦੇ ਨੇ ਮੈਨੂੰ ਮੈਂ ਦੱਸ ਏਸੀ ਦੀ ਗੱਲ ਕਰੀ ਸੀ ਤਿੰਨੇ ਜਾਣੇ ਆ ਗਏ ਮੇਰੇ ਕੋਲ ਮੈਨੂੰ ਆ ਸੁਣਾਇਆ ਉਹ ਸੁਣਾਇਆ ਤਿੰਨੇ ਮੈਂ ਕਿਵੇਂ ਸਮਝਾਵਾਂ ਪਾਪਾ ਜੀ ਤੁਸੀਂ ਮੈਨੂੰ ਇੱਥੋਂ ਲੈ ਜਾਓ ਮੈਂ ਨਹੀਂ ਕੱਢ ਸਕਦੀ ਇਹਨਾਂ ਨਾਲ ਪਾਪਾ ਜੀ ਮੈਂ ਨਹੀਂ ਕੱਢ ਸਕਦੀ ਤੁਸੀਂ ਪਲੀਜ਼ ਆ ਜਾਓ ਇੱਥੋਂ ਚੰਗਾ ਪਾਪਾ ਜੀ ਤੁਸੀਂ ਜਲਦੀ ਆਇਓ
ਹੁਣ ਆਊਗਾ ਇਹਨਾਂ ਨੂੰ ਮਜ਼ਾ। ਲੜਦੇ ਸੀ ਨਾ, ਪਤਾ ਲੱਗੂਗਾ। ਹਾਂ ਪੁੱਤਰਾਣੋ, ਤੂੰ ਫੋਨ ਕਰਿਆ ਸੀ ਮੈਨੂੰ। ਪਾਪਾ ਜੀ, ਮੈਂ ਤੁਹਾਨੂੰ ਸਾਰੀ ਗੱਲ ਦੱਸਤੀ, ਮੈਂ ਨਹੀਂ ਇੱਥੇ ਰਹਿਣਾ ਹੈਗਾ, ਤੁਸੀਂ ਮੈਨੂੰ ਲੈ ਜਾਓ ਨਾਲ। ਇੱਥੋਂ ਲੈ ਜਾ ਪੁੱਤ, ਕਿਹੋ ਜਿਹੀ ਗੱਲਾਂ ਕਰਦੇ ਆ ਬੱਚੇ, ਕਿੰਨੀ ਨਾਈਸ ਫੈਮਿਲੀ ਹੈ। ਮੈਂ ਕੁਛ ਸੋਚ ਕੇ ਬੇਟਾ ਤੇਰਾ ਵਿਆਹ ਕਰਿਆ ਸੀਗਾ। ਪਾਪਾ ਜੀ, ਤੁਹਾਨੂੰ ਕੁਛ ਨਹੀਂ ਪਤਾ, ਕੋਈ ਨਾਈਸ ਫੈਮਿਲੀ ਨਹੀਂ ਹੈਗੀ ਇਹ। ਮੈਨੂੰ ਇੰਨੀ ਇੰਨੀ ਗੱਲ 'ਤੇ ਤੰਗ ਕੀਤਾ ਜਾਂਦਾ, ਅਤੇ ਮੈਂ ਇੱਕ ਏਸੀ ਦੀ ਗੱਲ ਕੀਤੀ ਸੀ, ਹੈ ਨਾ, ਮੈਨੂੰ ਸੁਣਾਉਣ ਆ ਗਏ ਸਾਰੇ। ਵੀ ਦੱਸ, ਅਸੀਂ ਕਦੇ ਏਸੀ ਨਹੀਂ ਦੇਖਿਆ ਹੈਗਾ। ਹੌਲੀ ਬੋਲ ਪੁੱਤ, ਕੋਈ ਸੁਣ ਲੈਂਦਾ ਗੱਲਾਂ ਬਾਹਰ। ਬੇਟਾ, ਕੁਛ ਫੈਮਿਲੀ ਦੇ ਵਿੱਚ ਐਡਜਸਟਮੈਂਟ ਕਰਨੀ ਪੈਂਦੀ ਹੈ। ਜਿੰਨਾ ਮੈਂ ਇਸ ਫੈਮਿਲੀ ਪਰਿਵਾਰ ਨੂੰ ਜਾਣਦਾ, ਤੂੰ ਬੱਚੇ ਨਹੀਂ ਜਾਣਦਾ। ਬਹੁਤ ਵਧੀਆ ਫੈਮਿਲੀ ਹੈ ਇਹ। ਕੀ ਹੈ ਪਾਪਾ, ਤੁਸੀਂ ਸਾਰਾ ਦਿਨ ਨਾਈਸ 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 ਫੈਮਿਲੀ ਲਾਈ ਰੱਖੀ ਹੈ, ਕੀ ਦੇਖ ਲਿਆ ਇਹ ਫੈਮਿਲੀ ਬਾਰੇ ਤੁਸੀਂ? ਪਾਪਾ ਜੀ, ਦੇਖ ਲਓ ਤੁਹਾਡੇ ਸਾਹਮਣੇ ਕਿਵੇਂ ਬੋਲੀ ਜਾਂਦੀ ਹੈ। ਤੂੰ ਚੁੱਪ ਕਰ ਪੁੱਤ। ਜਗਰੂਪਾ, ਤੂੰ ਚੁੱਪ ਰਹਿ, ਅਸੀਂ ਕਰਦੇ ਹਾਂ ਨਾ ਗੱਲ, ਚੁੱਪ ਰਹਿ ਥੋੜ੍ਹਾ। ਤੂੰ 2019 ਦਾ ਹਾਦਸਾ ਯਾਦ ਆ ਤੈਨੂੰ, ਤੇਰੇ ਵੀਰੇ ਵਾਲਾ? ਹਾਂ ਪਾਪਾ, ਯਾਦ ਆ। ਜੇ ਉਹਦੇ ਗੁਰਿੰਦਰ ਨਾ ਹੁੰਦਾ ਨਾ, ਅੱਜ ਤੇਰਾ ਵੀਰਾ ਵੀ ਨਾ ਹੁੰਦਾ। ਓਹੋ ਬਾਜਵਾ ਸਾਹਿਬ, ਬਸ ਕਰੋ ਯਾਰ, ਬਸ ਕਰੋ। ਨਹੀਂ ਗੁਰਿੰਦਰ, ਮੈਨੂੰ ਦੱਸ ਲੈਣ ਦੇ ਅੱਜ ਦਿਲ ਦੀਆਂ ਗੱਲਾਂ। ਬਾਈਪਾਸ ਵਾਲੀ ਫੈਕਟਰੀ, ਜਿਹੜਾ ਐਸ਼ੋ ਆਰਾਮ ਦੀ ਜ਼ਿੰਦਗੀ ਆ ਤੂੰ ਹੰਢਾਈ ਆ, ਇਸ ਬੰਦੇ ਦੀ ਇਨਸਾਨ ਦੀ ਦੇਣ ਹੈ। ਕੌਡੀਆਂ ਦੇ ਭਾਅ ਜਾਂਦੀ ਸੀ ਬਾਈਪਾਸ ਦੇ ਵਿੱਚ ਫੈਕਟਰੀ, ਮੈਨੂੰ ਨਹੀਂ ਪਤਾ ਇਹਨੇ ਕਿਵੇਂ ਉਸ ਫੈਕਟਰੀ ਨੂੰ ਬਚਾਇਆ। ਕੌਡੀਆਂ ਦੇ ਭਾਅ ਜਾਂਦੀ ਸੀ ਲੱਖਾਂ ਕਰੋੜਾਂ ਦੀ ਜ਼ਮੀਨ। ਮੈਂ ਬੇਟਾ ਤੇਰਾ ਸੋਚ ਸਮਝ ਕੇ ਰਿਸ਼ਤਾ ਕਰਿਆ ਇਸ ਘਰ ਦੇ ਵਿੱਚ। ਮੈਨੂੰ ਪਤਾ ਸੀ ਕਿ ਤੁਸੀਂ ਹੋਰ ਪਰਿਵਾਰ ਦੇ ਵਿੱਚ ਐਡਜਸਟਮੈਂਟ ਨਹੀਂ ਕਰ ਸਕਦੀ। ਮੈਨੂੰ ਇਹ ਵੀ ਪਤਾ ਸੀ ਕਿ ਇਹ ਪਰਿਵਾਰ ਐਸਾ ਪਰਿਵਾਰ ਹੈ, ਹਮੇਸ਼ਾ ਗੁਣਗਾਣ ਵਾਲਾ ਬੰਦਾ ਇਹ। ਬੇਟਾ ਜੀ, ਐਡਜਸਟ ਕਰਨਾ ਸਿੱਖੋ, ਬਹੁਤ ਮੁਸੀਬਤਾਂ ਆਉਂਦੀਆਂ ਨੇ। ਉਨੀ ਤੇਰੀ ਉਮਰ ਨਹੀਂ, ਜ਼ਿੰਦਗੀ ਇਹਨਾਂ ਨੇ ਹੰਢਾ ਲਈ। ਜੋ ਤੈਨੂੰ ਕਹਿੰਦੇ ਨੇ ਉਹ ਇਹਨਾਂ ਦੀ ਮਨ ਤੋਂ ਤੇਰੇ ਭਲੇ ਵਾਸਤੇ ਕਹਿ ਰਹੇ ਨੇ। ਉਹ ਤੇਰੇ ਮੰਮੀ, ਇੱਦਾਂ ਨਹੀਂ ਬੱਚੇ ਬੋਲੀਦਾ ਹੁੰਦਾ। ਪਾਪਾ ਸੋਰੀ, ਅੱਜ ਤੋਂ ਬਾਅਦ ਨਹੀਂ ਇਹ ਹੁੰਦਾ। ਚਲੋ ਛੱਡੋ ਬਾਜਵਾ ਸਾਹਿਬ, ਬੱਚੀ ਹੈ, ਅਸੀਂ ਤਾਂ ਇਹਨੂੰ ਬੱਚੀ ਸਮਝ ਕੇ ਕਦੀ ਕੁਛ ਕਿਹਾ ਹੀ ਨਹੀਂ। ਉਹ ਤਾਂ ਉੱਦਣ ਦੋਨੇ ਜਵਾਕਾਂ ਦੀ ਆਪਸ 'ਚ ਮਾੜੇ ਮੋਟੇ ਖੈਬੜਬਾਜ਼ੀ ਹੋ ਗਈ, ਅਸੀਂ ਵਿੱਚ ਆ ਗਏ, ਗੱਲ ਸਾਨੂੰ ਕਹਿਣਾ ਪਿਆ। ਠੀਕ ਹੈ, ਕੋਈ ਨਹੀਂ, ਇਹ ਸ਼ਹਿਰ 'ਚ ਜੰਮੀ ਪਲੀ ਹੈ। ਅਸੀਂ ਤਾਂ ਇਹੀ ਸੋਚਦੇ ਰਹੇ ਵੀ ਚੱਲ ਸ਼ਹਿਰ 'ਚ ਜੰਮੀ ਪਲੀ ਹੈ, ਹੌਲੀ ਹੌਲੀ ਸਾਡੇ ਰੰਗ ਵਿੱਚ ਆਵੇ ਰੰਗੀ ਜਾਊਗੀ। ਪਰ ਤੁਸੀਂ ਨਾ ਟੈਨਸ਼ਨ ਲਓ, ਜਿਵੇਂ ਤੁਹਾਡੀ ਬੱਚੀ ਹੈ ਸਾਡੀ ਵੀ ਬੱਚੀ ਹੈ। ਅਸੀਂ ਤਾਂ ਧੀਆਂ ਵਾਂਗੂ ਰੱਖਦੇ ਹਾਂ ਇਹਨੂੰ, ਕਦੇ ਨੂੰ ਸਮਝਿਆ ਨਹੀਂ ਹਸਤਾ ਇਹਨੂੰ। ਬੜੀ ਮਿਹਰਬਾਨੀ, ਮੈਂ ਕੁਛ ਸੋਚ ਸਮਝ ਕੇ ਇਸ ਪਰਿਵਾਰ ਦੇ ਵਿੱਚ ਰਿਸ਼ਤਾ ਜੋੜਿਆ। ਚਲੋ ਕੋਈ ਨਾ, ਇਹ ਤਾਂ 19 ਗੱਲਾਂ ਹੁੰਦੀਆਂ ਰਹਿੰਦੀਆਂ ਨੇ ਘਰਾਂ 'ਚ। ਬਾਈ, ਇਹ ਸਾਰੇ ਪਰਿਵਾਰ ਦੀ ਡੋਰ ਤੇਰੇ ਹੱਥ ਹੈ। ਜੇ ਸਰਦਾਰ ਸਾਹਿਬ ਹੁੰਦੇ ਤਾਂ ਕੋਈ ਗੱਲ ਨਹੀਂ, ਇਹ ਪਰਮਾਤਮਾ ਦਾ ਭਾਣਾ ਸੀ, ਪਰ ਤੂੰ ਤਾਂ ਸਿਆਣਾ ਇਨਸਾਨ ਹੈ। ਇਹ ਤਾਂ ਚੱਲ ਫਿਰ ਵੀ ਨਾ ਸਮਝ ਬੱਚੇ ਆ, ਇਹਨਾਂ ਦੀਆਂ ਗਲਤੀਆਂ ਨੂੰ ਤੂੰ ਨਜ਼ਰਅੰਦਾਜ਼ ਕਰਦੀ। ਗੱਲ ਸੁਣੋ ਬਾਜਵਾ ਸਾਹਿਬ, ਮੈਂ ਤਾਂ ਇਸ ਬੱਚੀ ਨੂੰ ਪਹਿਲਾਂ ਵੀ ਨਹੀਂ ਕਦੀ ਕੁਛ ਕਿਹਾ, ਨਾ ਮੈਂ ਹੁਣ ਕਹਿਣਾ, ਨਾ ਮੈਂ ਆਉਣਾ ਟਾਈਮ 'ਚ ਕੁਛ ਕਹਿਣਾ। ਇਹ ਦੋਵੇਂ ਜਾਣੇ ਖੁਸ਼ ਰਹਿਣ ਸਾਡੇ ਵਾਸਤੇ ਤਾਂ ਉਹੀ ਬਹੁਤ ਹੈ। ਸਾਨੂੰ ਹੋਰ ਕੀ ਚਾਹੀਦਾ? ਸਾਡੇ ਵਾਸਤੇ ਇਹੀ ਬਹੁਤ ਹੈ, ਬੱਚੀ ਨੂੰ ਅਹਿਸਾਸ ਹੋ ਗਿਆ, ਸਾਨੂੰ ਹੋਰ ਕੁਛ ਨਹੀਂ ਚਾਹੀਦਾ। ਦੇਖ ਲਓ ਪੁੱਤ, ਤੂੰ ਇੰਨੀਆਂ ਗਲਤੀਆਂ ਕੀਤੀਆਂ, ਇਹਨਾਂ ਨੇ ਇੱਕ ਵਾਰੀ ਵੀ ਮੇਰੇ ਕੋਲ ਤੇਰੀ ਸ਼ਿਕਾਇਤ ਨਹੀਂ। ਸਹੀ ਗੱਲ ਹੈ ਪਾਪਾ ਜੀ ਤੁਹਾਡੀ, ਮੈਂ ਇੰਨਾ ਕੁਛ ਕਹਿਤਾ ਇਹਨਾਂ ਨੂੰ, ਫਿਰ ਵੀ ਤੁਹਾਨੂੰ ਇੱਕ ਵਾਰ ਵੀ ਫੋਨ ਨਹੀਂ ਲਾਇਆ ਇਹਨਾਂ ਨੇ। ਮੈਂ ਮਾਫ਼ੀ ਮੰਗਦੀ ਹਾਂ ਇਹਨਾਂ ਤੋਂ ਵੀ। ਰਾਣੋ, ਤੇਰਾ ਨਾਂ ਪਤਾ ਕਿਉਂ ਰੱਖਿਆ? ਪਿੰਡ ਦਾ ਨਾਮ ਰਾਣੋ ਸੀ, ਮੈਨੂੰ ਐਂ ਲੱਗਦਾ ਸੀ ਮੈਂ ਆਪਦੇ ਪਿੰਡ ਨਾਲ ਜੁੜਿਆ ਰਹਾਂ, ਅਤੇ ਇਸ ਕਰਕੇ ਮੈਂ ਤੇਰਾ ਵਿਆਹ ਇਸ ਪਰਿਵਾਰ ਦੇ ਵਿੱਚ ਇਸ ਪਿੰਡ ਦੇ ਵਿੱਚ ਕਰਿਆ। ਠੀਕ ਹੈ ਪਾਪਾ ਜੀ, ਆਉਣ ਵਾਲੇ ਟਾਈਮ 'ਚ ਮੈਂ ਐਡਜਸਟ ਕਰਨਾ ਸਿੱਖੂੰਗੀ। ਪਾਪਾ ਜੀ, ਇਹ ਤਾਂ ਘਰ ਘਰ ਦੀ ਕਹਾਣੀ ਆ, ਤੁਸੀਂ ਟੈਨਸ਼ਨ ਨਾ ਲਿਓ। ਰਾਣੋ ਨੇ ਆਪਣੀ ਗਲਤੀ ਮੰਨ ਲਈ, ਉਹਨੂੰ ਮਹਿਸੂਸ ਹੋ ਗਿਆ, ਤੁਸੀਂ ਚੰਗੇ ਤਰੀਕੇ ਨਾਲ ਸਮਝਾਤਾ, ਹੁਣ ਉਹਨੂੰ ਪਤਾ ਲੱਗ ਗਿਆ ਵੀ ਪਿੰਡ ਦੇ ਵਿੱਚ ਕਿੱਦਾਂ ਰਹਿਣਾ ਵਾ। ਰਾਣੋ, ਮੈਂ ਵੀ ਤੇਰੇ ਨਾਲ ਵਾਅਦਾ ਕਰਦਾ ਕਿ ਜਿੱਦਾਂ ਤੂੰ ਕਹੇਂਗੀ ਨਾ, ਮੈਂ ਹੁਣ ਉੱਦਾਂ ਦੇ ਕੱਪੜੇ ਪਾ ਲਿਆ ਕਰੂੰਗਾ। ਨਹੀਂ ਜੀ, ਤੁਸੀਂ ਆਪਣੀ ਮਨਪਸੰਦ ਦੇ ਕੱਪੜੇ ਪਾਇਓ, ਸਗੋਂ ਤੁਸੀਂ ਮੈਨੂੰ ਕਿਹਾ ਕਰੋ ਸੂਟ ਪਾਉਣ ਲਈ। ਲੈ, ਕਿੰਨੀ ਸਿਆਣੀ ਹੋ ਗਈ, ਦੇਖੀ ਗੁੜੇ ਮੇਰੀ ਨੂੰਹ ਰਾਣੀ ਤਾਂ। ਚੱਲ, ਮੈਨੂੰ ਤਾਂ ਇੰਨੀ ਖੁਸ਼ੀ ਆ ਕਿ ਤੂੰ ਅੱਜ ਸੂਟ ਨੂੰ ਕਹਿਤਾ। ਹਾਂ ਠੀਕ ਹੈ, ਨਹੀਂ ਠੀਕ ਹੈ ਠੀਕ ਹੈ ਠੀਕ ਹੈ। ਨਹੀਂ ਨਹੀਂ ਪੁੱਤ, ਦੇਖ ਲੈ ਆਪਣੇ ਪਿਓ ਦੇ ਸਮਝਾਏ ਤੇ ਕਿੰਨਾ ਸਮਝ ਗਈ ਰਾਣੋ। ਇਹ ਤਾਂ ਰਾਣੋ ਨੇ ਬਹੁਤ ਵਧੀਆ ਗੱਲ ਕਰੀ ਆ ਜਿਹੜੀ ਹੁਣ ਕਹੀ ਆ। ਲੈ, ਆਪਾਂ ਤਾਂ ਗੱਲਾਂ ਗੱਲਾਂ 'ਚ ਵੀਰ ਜੀ ਨੂੰ ਚਾਹ ਵੀ ਭੁੱਲ ਗਏ। ਤੁਸੀਂ ਬੈਠੋ ਵੀਰ ਜੀ, ਮੈਂ ਚਾਹ ਕਰਕੇ ਲਿਆਉਣੀ ਆ। ਨਹੀਂ ਮੰਮੀ ਜੀ, ਮੈਂ ਵੀ ਆਉਂਦੀ ਹਾਂ ਤੁਹਾਡੇ ਨਾਲ। ਲੈ ਹੋਰ ਆ ਜਾਓ। ਵਧੀਆ ਵਧੀਆ, ਹੋਰ ਬਾਜਵਾ ਸਾਹਿਬ ਫਿਰ? ਬਸ ਵਧੀਆ,
ਆਪਣੀ ਡੀਲ ਫਾਈਨਲ ਹੋ ਗਈ ਸੀਗੀ ਦੁਬਾਰੇ ਜਿਹੜੀ ਆਪਣੀ ਬਾਈਪਾਸ ਤੇ ਗੱਲ ਚੱਲਦੀ ਸੀਗੀ ਚਲੋ ਵਧੀਆ ਫਿਰ ਹਾਂ ਤੁਸੀਂ ਮਾਰੋ ਗੱਲਾਂ ਮੈਂ ਘੁੱਟ ਘੁੱਟ ਲਿਆ ਵਾਂ ਨਹੀਂ ਨਹੀਂ ਹੈ ਨਹੀਂ ਤੁਸੀਂ ਮਾਰੋ ਗੱਲਾਂ